ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਜੀ। ਅੰਕਲ ਤੁਹਾਡਾ ਨਾਂ ਕੀ ਹੈ? ਕਿਰਪਾਲ ਸਿੰਘ ਮਹਿੰਦਾਸ। ਓਕੇ, ਤੇ ਅੰਕਲ ਜੀ ਤੁਸੀਂ ਮੈਨੂੰ ਦੱਸੋ, ਤੁਸੀਂ ਕੈਨੇਡਾ ਸਭ ਤੋਂ ਪਹਿਲਾਂ ਕਦੋਂ ਆਏ? ਮੈਂ ਆਇਆ ਜੀ ਐਂਡ ਆਫ 1969 ਦਸੰਬਰ 6। ਓਕੇ, ਤੇ ਤੁਸੀਂ ਇੰਡੀਆ, ਤੁਹਾਡਾ ਜਨਮ ਕਿੱਥੇ ਹੋਇਆ ਸੀਗਾ? ਮੇਰਾ ਜਨਮ ਤਾਂ ਵੈਸੇ ਜੇ ਦੇਖਿਆ ਜਾਵੇ ਤਾਂ ਮੇਰਾ ਪਾਕਿਸਤਾਨ ਸੀ, ਕਿਉਂਕਿ ਮੇਰੇ ਡੈਡੀ ਹੋਣੀ ਮਿਲਟਰੀ ਸੀ, ਪਰ ਯੂਜ਼ਲੀ ਮੈਂ ਆਪਣਾ ਜਨਮ ਪਲੇਸ ਮੇਰਾ ਪਿੰਡ ਪਧਿਆਣਾ, ਡਿਸਟ੍ਰਿਕਟ ਜਲੰਧਰ 'ਚ। ਪਿੰਡ ਫਿਰ ਤੋਂ ਦੱਸਿਓ ਅੰਕਲ, ਨਾਂ ਕੀ? ਪਧਿਆਣਾ। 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 ਓਕੇ। ਥਾਣਾ ਆਦਮਪੁਰ, ਡਿਸਟ੍ਰਿਕਟ ਜਲੰਧਰ 'ਚ। ਡਿਸਟ੍ਰਿਕਟ ਜਲੰਧਰ, ਠੀਕ ਹੈ ਜੀ। ਤੇ ਜਦੋਂ ਤੁਸੀਂ ਕੈਨੇਡਾ ਆਏ ਸੀਗੇ, ਲਾਈਕ ਤੁਹਾਡਾ ਸਟੇਟਸ ਕੀ ਸੀਗਾ? ਤੁਸੀਂ ਪੀਆਰ ਲੈ ਕੇ ਆਏ ਸੀਗੇ? ਨੋ, ਮੈਂ ਐਜ਼ ਅ ਵਿਜ਼ਟਰ ਆਇਆ ਸੀ। ਐਜ਼ ਅ ਵਿਜ਼ਟਰ। ਤੇ ਉਸ ਤੋਂ ਬਾਅਦ ਤੁਸੀਂ ਫਿਰ ਇੱਥੇ ਆ ਕੇ ਪੱਕੇ ਹੋ ਗਏ? ਇਸ ਤੋਂ ਬਾਅਦ ਫਿਰ ਮੈਂ ਅਪਲਾਈ ਕਰ ਦਿੱਤਾ ਸੀ, ਕਿਉਂਕਿ ਮੇਰੇ ਕੋਲ 2-3 ਡਿਗਰੀਆਂ ਸੀਆਂ ਇੰਡੀਆ ਦੀਆਂ। ਓਕੇ। ਇੱਕ ਤਾਂ ਮੇਰੇ ਕੋਲ ਸੀ ਅਕਾਊਂਟੈਂਸੀ ਦੀ, ਮੇਰੇ ਕੋਲ 3 ਸਾਲ ਦਾ ਡਿਪਲੋਮਾ ਸੀ, ਜਿਹੜਾ ਕਿ ਮੈਂ ਲੁਧਿਆਣੇ ਤੋਂ ਕੀਤਾ। ਲੁਧਿਆਣੇ ਕਿਹੜੇ ਕਾਲਜ ਤੋਂ? ਪ੍ਰਾਈਵੇਟ ਕਾਲਜ ਸੀ। ਪ੍ਰਾਈਵੇਟ ਕਾਲਜ ਸੀ। ਉਸ ਤੋਂ ਬਾਅਦ ਮੇਰੇ ਕੋਲ ਇੱਕ ਮਕੈਨੀਕਲ ਇੰਜੀਨੀਅਰਿੰਗ, ਉਹ ਵੀ ਪ੍ਰਾਈਵੇਟ ਹੀ ਹੈਗਾ, ਮਕੈਨਿਕ ਦਾ ਹੀ ਮੇਰੇ ਕੋਲ ਡਿਗਰੀ ਸੀ ਉਹਦੀ। ਠੀਕ ਹੈ ਜੀ। ਪਰ ਮੈਂ ਜਿਹੜਾ ਅਕਾਊਂਟੈਂਸੀ ਦਾ ਸੀ ਉਹ ਨਹੀਂ ਸ਼ੋਅ ਕੀਤਾ, ਮੈਂ ਸਿਰਫ ਮਕੈਨੀਕਲ ਇੰਜੀਨੀਅਰਿੰਗ ਦਾ ਜਿਹੜਾ ਡਿਪਲੋਮਾ ਲਿਆ ਸੀ, ਹਾਂਜੀ ਹਾਂਜੀ, ਉਹ ਮੈਂ ਇਮੀਗ੍ਰੇਸ਼ਨ ਨੂੰ ਦਿੱਤਾ, ਤੇ ਜਿਹਦੇ ਮੈਨੂੰ ਪੁਆਇੰਟਸ ਮਿਲ ਗਏ। ਨਾਲ ਮੇਰੇ ਕੋਲ 9.5 ਈਅਰ ਦਾ ਮਕੈਨੀਕਲ ਦਾ ਐਕਸਪੀਰੀਅੰਸ। ਓਕੇ, ਇੰਡੀਆ ਦੇ ਵਿੱਚ? ਇੰਡੀਆ 'ਚ। ਓਕੇ ਓਕੇ, ਵੈਰੀ ਨਾਈਸ ਵੈਰੀ ਨਾਈਸ। ਤੇ ਜਿੱਦਾਂ ਤੁਸੀਂ ਡਿਸਾਈਡ ਕਿੱਦਾਂ ਕੀਤਾ ਕੈਨੇਡਾ ਆਉਣ ਦਾ? ਲਾਈਕ ਦੇਖੋ ਜੀ, ਆਮ ਤੌਰ 'ਤੇ ਹੁਣ ਤਾਂ ਜੇ ਦੇਖਿਆ ਜਾਵੇ ਤਾਂ ਮੇਰੇ ਖਿਆਲ ਐਵਰੀਬਾਡੀ ਇੰਟਰਸਟਿਡ, ਡਜ਼ਨਟ ਮੈਟਰ ਕਿ ਕੁੜੀਆਂ ਜਾਂ ਮੁੰਡੇ ਆ, ਕੋਈ ਵੀ ਪੰਜਾਬ 'ਚ ਰਹਿਣਾ ਨਹੀਂ ਮੰਗਦਾ। ਹਾਂਜੀ। ਉਸ ਵੇਲੇ ਇੱਦਾਂ ਸੀ ਕਿ ਮੇਰੇ ਫਾਦਰ ਲਾ ਜਿਹੜੇ ਸੀ, ਕੋਈ ਕਾਫੀ ਦੇਰ ਪਹਿਲੋਂ ਕੈਨੇਡਾ 'ਚ ਆਏ ਸੀ, ਲੇਕਿਨ ਉਹਨਾਂ ਨੇ ਆਪਣੀ ਫੈਮਿਲੀ ਨਹੀਂ ਮੰਗਾਈ। ਠੀਕ ਹੈ ਜੀ। ਕਿਉਂਕਿ ਇੱਥੇ ਦਾ ਜੋ ਕਲਚਰ ਸੀ ਉਸ ਹਿਸਾਬ ਨਾਲ, ਕਿਉਂਕਿ ਉਹ ਵੀ ਪੁਰਾਣੇ ਖਿਆਲਾਂ ਦੇ ਸੀ, ਉਹ ਨਹੀਂ ਸੀ ਚਾਹੁੰਦੇ ਕਿ ਮੇਰੇ ਨਿਆਣੇ ਇੱਧਰ ਆ ਕੇ ਜਿਸ ਤਰੀਕੇ ਨਾਲ ਉਹ ਦੇਖਦੇ ਸੀ ਉਸ ਤਰ੍ਹਾਂ ਖਰਾਬ ਹੋਣ। ਤੇ ਮੈਂ ਫਿਰ ਇਹ ਸੋਚਿਆ ਵੀ ਜਾਣੀ ਕਿ ਜਦੋਂ ਵੀ ਕੋਈ ਕੈਨੇਡਾ ਤੋਂ ਜਾਂ ਹੋਰ ਕਿਸੇ ਕੰਟਰੀ 'ਚੋਂ ਬਾਹਰ ਜਾਂਦਾ ਸੀ, ਬੜਾ ਫੋਬ ਕੇ ਜਾਂਦਾ ਸੀ, ਪੈਂਟ ਪੁੰਟ ਪਾ ਕੇ, ਟਾਈ ਸ਼ਾਈ ਲਾ ਕੇ। ਅਸੀਂ ਵੀ ਸੋਚਦੇ ਸੀ ਵੀ ਵਾਈ ਨਾਟ ਵੀ ਗੋਇੰ ਗੋ ਓਵਰ ਦੇਅਰ, ਤੇ ਉੱਥੇ ਦੀ ਜਿਹੜੀ ਜ਼ਿੰਦਗੀ ਆ ਅਸੀਂ ਉਹਦੇ ਬਾਰੇ ਕੁਝ ਦੇਖੀ। ਹਾਂਜੀ। ਸੋ ਸਟਰਗਲ ਮੈਨੂੰ ਕਾਫੀ ਕਰਨੀ ਪਈ, ਕਿਉਂਕਿ ਮੇਰੇ ਜਿਹੜੇ ਫਾਦਰ ਲਾ ਸੀ ਉਹ ਵੀ ਮੈਨੂੰ ਸਪਾਂਸਰ ਨਹੀਂ ਸੀ ਕਰਨਾ ਮੰਗਦੇ। ਓਕੇ। ਤੇ ਉਹ ਕਹਿੰਦੇ ਸੀ ਇੱਧਰੇ ਕੰਮ ਕਰੋ ਜਾਂ ਕਿੱਦਾਂ। ਐਨੀਵੇ, ਮੈਂ ਸਟਰਗਲ ਅਸੀਂ ਬੜੀ ਕੀਤੀ ਆ। ਜਦੋਂ ਮੈਂ ਆਇਆ, ਹਾਂਜੀ, ਉਦੋਂ ਮੈਂ 22C ਬੰਬੇ ਤੋਂ ਲੈ ਕੇ ਈਰਾਨ, ਇਰਾਕ ਤੱਕ 22C 14 ਦਿਨ ਦਾ ਸਾਡਾ ਸਫ਼ਰ ਸੀ। ਬੰਬੇ ਤੋਂ ਲੈ ਕੇ ਇਰਾਕ ਜਿਹੜਾ ਹੈਗਾ, ਉਹਦੇ 'ਚ ਸੀ ਪੋਰਟ ਪੈਂਦੀ ਆ ਬਸਰਾ, ਉੱਥੇ ਅਸੀਂ ਆਏ 14 ਦਿਨ ਬਾਅਦ। ਤੁਸੀਂ ਬੰਬਈ ਤੋਂ ਸੀ ਵਿੱਚ ਆਏ? ਸੀ ਤੋਂ ਅਸੀਂ ਆਏ ਆ। ਹੋਰ ਵੀ ਮੇਰੇ ਨਾਲ 2 ਮੁੰਡੇ ਸੀ, ਹਾਂਜੀ, ਲੁਧਿਆਣੇ ਦੇ ਮੇਰੇ ਵਾਕਫ ਸੀ, ਉਹ ਵੀ ਮੇਰੇ ਕਾਫੀ ਪੜ੍ਹੇ ਲਿਖੇ ਸੀ। ਅਸੀਂ ਫਿਰ ਡਿਸਾਈਡ ਕੀਤਾ ਵੀ ਇੱਧਰ ਨੂੰ ਚੱਲੀਏ, ਕਿਉਂ ਕੈਨੇਡਾ ਦਾ ਤਾਂ ਸਾਡੇ ਕੋਈ ਚਾਂਸ ਲੱਗਦਾ ਨਹੀਂ ਸੀ। ਠੀਕ ਹੈ। ਸੋ ਅਸੀਂ ਫਿਰ ਉੱਥੋਂ ਜਿਹੜੀ ਸ਼ਿਪ, ਜਿਹੜਾ ਸੀ ਸਰਦਾਨਾ ਸ਼ਿਪ ਇੰਗਲੈਂਡ ਦਾ ਸੀ, ਉਹ 'ਚ ਅਸੀਂ ਬੰਬੇ ਤੋਂ ਬੈਠੇ ਤੇ 14 ਦਿਨ ਅਸੀਂ ਸਮੁੰਦਰ 'ਚ ਰਹਿ ਕੇ ਅਖੀਰ ਅਸੀਂ ਜਿਹੜੀ ਬਸਰਾ ਸੀ ਪੋਰਟ ਆ ਇਰਾਕ ਦੀ, ਉੱਥੇ ਪਹੁੰਚੇ। ਵੈਰੀ ਇੰਟਰਸਟਿੰਗ। ਉਸ ਤੋਂ ਬਾਅਦ ਫਿਰ ਜਿੱਥੇ ਜਿਹੜਾ ਇਰਾਕ ਆ ਉਹ ਥੋੜੀ ਦੂਰ ਸੀ, ਅਸੀਂ ਬਸਰਾ ਸੀ ਪੋਰਟ ਤੋਂ ਅਸੀਂ ਬੱਸ ਫੜੀ। ਠੀਕ ਹੈ ਜੀ। ਜਿਹੜੀ ਬੱਸ ਫਿਰ ਗਾਹਾਂ ਇਸਤੰਬੁਲ ਟਰਕੀ ਨੂੰ ਜਾਂਦੀ ਆ, ਉਹ 4 ਦਿਨ ਜਾਂਦੀ ਆ, 4 ਦਿਨ ਬਾਅਦ। ਓਕੇ। ਇਹ ਵੀਕ ਦੇ ਵਿੱਚ 2 ਵੇਲੇ। ਜਦੋਂ ਅਸੀਂ ਸਟੇਸ਼ਨ ਤੇ ਪਹੁੰਚੇ ਸੀ, ਉਹ ਆਲਰੇਡੀ ਜਾ ਚੁੱਕੀ ਸੀ। ਸਾਨੂੰ ਫਿਰ ਉੱਥੇ 4 ਦਿਨ ਇਰਾਕ ਦੇ ਵਿੱਚ ਰਹਿਣਾ ਪਿਆ। ਇਰਾਕ ਦੇਖਿਆ, ਘੁੰਮਿਆ ਫਿਰਿਆ, ਸਾਰਾ ਬਾਬੇ ਨਾਨਕ ਦਾ ਘਰ ਵੀ ਸਭ ਕੁਝ ਦੇਖਿਆ। ਉੱਥੇ ਕੋਈ ਸੀਗਾ ਤੁਹਾਡੇ? ਨਹੀਂ, ਸਾਡਾ ਕੋਈ ਨਹੀਂ ਸੀ, ਅਸੀਂ ਉਹੀ 3 ਮੁੰਡੇ ਸੀ। ਓਕੇ। ਤੇ ਪੈਸੇ ਸਾਡੇ ਕੋਲ ਹੈਗੇ ਸੀ, ਡਾਲਰ ਡੂਲਰ ਲੈ ਕੇ ਆਏ ਸੀ। ਠੀਕ ਹੈ ਜੀ। ਤੇ ਖਾਣਾ ਪੀਣਾ ਵੀ ਉੱਥੇ ਤਕਰੀਬਨ ਕੋਈ ਮੁਸਲਮਾਨ ਸੀ, ਕੋਈ ਪੰਜਾਬੀ ਵੀ ਬੋਲਦੇ ਸੀ, ਹਿੰਦੀ ਵੀ ਬੋਲਦੇ ਸੀ। ਵੈਸੇ ਇਰਾਕ ਦੀ ਲੈਂਗੁਏਜ ਦਾ ਹੋ ਰਿਹਾ, ਪਰ ਅਸੀਂ ਉਹਨਾਂ ਦੀ ਹਿੰਦੀ ਪੰਜਾਬੀ ਜਾਣਦੇ ਸੀ। ਤੇ ਸਾਡਾ ਜਾਣੀ ਕਿ ਟਾਈਮ ਬਥੇਰਾ ਨਿਕਲ ਜਾਂਦਾ ਸੀ। ਸਵੇਰ ਨੂੰ ਅਸੀਂ ਕਲੌਕ ਰੂਮ ਹੁੰਦਾ ਸਟੇਸ਼ਨ ਦੇ ਉੱਤੇ, ਆਪਣਾ ਸਮਾਨ ਬੋਰੀਆ ਬਿਸਤਰਾ ਜਮ੍ਹਾਂ ਕਰਾ ਦਿੰਦੇ ਸੀ, ਤੇ ਸਾਰਾ ਦਿਨ ਅਸੀਂ ਫਿਰਦੇ ਤੁਰਦੇ ਸੀ। ਰਾਤ ਨੂੰ 9 ਵਜੇ ਉਹਦੇ ਵਿੱਚੋਂ ਆਪਣਾ ਕਲੌਕ ਰੂਮ ਦੇ ਵਿੱਚੋਂ ਬਿਸਤਰਾ ਬੋਰਾ ਕੱਢ ਕੇ, ਉੱਥੇ ਜਿਹੜਾ ਇੱਕ ਰੂਮ ਜਿਹਾ ਬਣਿਆ ਹੁੰਦਾ, ਜਿੱਥੇ ਕੋਈ ਵੇਟਿੰਗ ਰੂਮ ਆਪਾਂ ਕਹਿੰਦੇ, ਉੱਥੇ ਆ ਕੇ ਸੌ ਜਾਂਦੇ ਸੀ। ਸਵੇਰ ਨੂੰ ਉੱਠ ਕੇ ਫਿਰ ਅਸੀਂ ਜਮ੍ਹਾਂ ਕਰਾ ਕੇ ਫਿਰ ਸ਼ਹਿਰ ਨੂੰ ਤੁਰ ਜਾਂਦੇ ਸੀ। ਚੌਥੇ 4 ਦਿਨ ਤੋਂ ਬਾਅਦ ਫਿਰ ਜਿਹੜੀ ਟ੍ਰੇਨ ਇਸਤੰਬੁਲ ਆਉਣੀ ਸੀ, ਉਹਦੇ 'ਚ ਅਸੀਂ ਚੜ੍ਹੇ। ਠੀਕ ਹੈ। ਅਸੀਂ ਇਸਤੰਬੁਲ ਆ ਕੇ ਪਹੁੰਚੇ। ਉਸ ਤੋਂ ਬਾਅਦ ਫਿਰ ਸਾਡੀ ਟ੍ਰੇਨ ਜਿਹੜੀ ਸੀ ਉਹ ਆਉਣੀ ਸੀ ਆਪਣੇ ਮਿਊਨਿਖ। ਠੀਕ ਹੈ। ਜਰਮਨੀ ਦੇ ਵਿੱਚ ਆਉਣੀ ਸੀ, ਜਿਹੜੀ ਕਿ ਈਸਟ ਜਰਮਨੀ 'ਚ ਪੈਂਦੀ ਆ। ਉੱਥੇ ਅਸੀਂ ਪਹੁੰਚੇ। ਠੀਕ ਹੈ। ਇਸਤੰਬੁਲ ਤੋਂ। ਠੀਕ ਹੈ। ਉੱਥੇ ਫਿਰ ਜਿਸ ਵੇਲੇ ਬਿਆਨਾ ਹੈ, ਉਹ
ਨਾਲ ਉਹਦੇ ਕੰਟਰੀ ਲੱਗਦਾ ਆਪਣੇ ਮਿਊਨਿਕ ਦਾ। ਸਾਡੀ ਇਮੀਗ੍ਰੇਸ਼ਨ ਉੱਥੇ ਹੋ ਗਈ ਕਿਉਂਕਿ ਉਸ ਟਾਈਮ ਦੇ ਵਿੱਚ ਕੋਈ ਵੀਜ਼ਾ ਹੈ ਨਹੀਂ ਸੀ। ਓਕੇ, ਤੁਸੀਂ ਵੀਜ਼ੇ ਤੋਂ ਬਗੈਰ ਹੀ ਐਂਟਰੀ ਕਰ ਸਕਦੇ। ਹੁਣ ਤਾਂ ਵੀਜ਼ਾ ਹੋ ਗਿਆ, ਜਿੱਦਾਂ ਕੈਨੇਡਾ ਦਾ ਵੀ ਉਸ ਵੇਲੇ ਵੀਜ਼ਾ ਹੈ ਨਹੀਂ ਸੀ। ਠੀਕ ਹੈ। ਤੇ ਅਸੀਂ ਫਿਰ ਮਿਊਨਿਕ 'ਚ ਅੰਦਰ ਆ ਗਏ। ਸਾਨੂੰ ਨਹੀਂ ਪੁੱਛਿਆ ਪਾਸਪੋਰਟ ਦਿਖਾਓ, ਨਹੀਂ ਸਾਨੂੰ ਦੱਸਿਆ ਤੁਹਾਡੇ ਕੋਲ ਕਿੰਨੇ ਕੁ ਪੈਸੇ ਦਿਖਾਏ ਦਿਖਾਏ, ਖੈਰ ਉਹਨੇ ਬਹੁਤ ਨਹੀਂ ਕੀਤੇ। ਮੈਂ ਫਿਰ ਉੱਥੇ ਤਕਰੀਬਨ 25 ਦਿਨ ਮਿਊਨਿਕ ਦੇ ਵਿੱਚ ਰਿਹਾ। ਓਕੇ, ਤੰਗੀ ਬਹੁਤ ਸੀ। ਹਾਂਜੀ। ਨਾ ਤਾਂ ਅਸੀਂ ਸਨੋਫਾਲ ਦੇਖੀ ਸੀ, ਸਵੇਰ ਨੂੰ ਉੱਠੇ ਉੱਥੇ ਬਰਫ਼ ਪਈ ਹੋਈ ਸੀ। ਕੰਮ ਅਸੀਂ ਐਜ਼ ਏ ਲੇਬਰ ਤੌਰ 'ਤੇ ਅਸੀਂ ਕੀਤਾ। ਮਥਾਲਿਆ ਕਹਿੰਦੇ ਕੁਛ ਅਸੀਂ ਜਿਹੜੀ ਜਰਮਨ ਲੈਂਗੁਏਜ ਸੀ, ਰੋਜ਼ ਦੇ ਜਿਹੜੇ ਲਫ਼ਜ਼ ਸਾਨੂੰ ਬੋਲਣੇ ਪੈਂਦੇ ਸੀ, ਉਹ ਅਸੀਂ ਲੁਧਿਆਣੇ ਦੇ ਵਿੱਚ ਕਾਲਜ ਆ ਉੱਥੋਂ ਅਸੀਂ ਸਿੱਖ ਕੇ ਆਏ ਸੀ। ਓਕੇ, ਸੋ ਸਾਨੂੰ ਜ਼ਿਆਦਾ ਬੋਲਣ ਦੇ ਵਿੱਚ ਕੋਈ ਤਕਲੀਫ ਨਹੀਂ ਹੁੰਦੀ ਸੀ ਕਿਉਂਕਿ ਜਿਹੜੇ ਜਰਮਨ ਲੋਕੀ ਆ ਉਹ ਅੰਗਰੇਜ਼ਾਂ ਦੇ ਬਹੁਤ ਬਰਖਲਾਫ ਆ। ਜੇ ਤੁਸੀਂ ਇੰਗਲਿਸ਼ ਦੇ ਵਿੱਚ ਕੋਈ ਸਵਾਲ ਵੀ ਪੁੱਛਦੇ ਸੀ, ਉਹ ਜਵਾਬ ਨਹੀਂ ਦਿੰਦੇ, ਉਹ ਸਾਨੂੰ ਜਵਾਬ ਨਹੀਂ ਸੀ ਦਿੰਦੇ। ਤੇ ਤੁਹਾਨੂੰ ਜਿੱਦਾਂ ਪਹਿਲਾਂ ਤੋਂ ਹੀ ਪਤਾ ਸੀਗਾ ਤੁਸੀਂ ਜਰਮਨੀ ਵਿੱਚ ਥੋੜੇ ਦਿਨ ਰਹਿਣ ਵਾਲੇ ਹੋ, ਕੈਨੇਡਾ ਜਾਣ ਤੋਂ ਪਹਿਲਾਂ? ਕੋਈ ਪਤਾ ਨਹੀਂ ਸੀ। ਅਸੀਂ ਬਟ ਉਦਾਂ ਹੀ ਤੁਸੀਂ ਪ੍ਰਿਪੇਅਰ ਕਰਕੇ ਆਏ ਕਿ ਜੇ ਜਸਟ ਇਨ ਕੇਸ ਰਹਿਣਾ। ਸਾਡਾ ਪਲਾਨ ਸੀ ਸਾਡੇ ਤਿੰਨਾਂ ਦਾ। ਉੱਥੇ ਇਹ ਸੋਚਿਆ ਸੀ ਵੀ ਕੋਈ ਸ਼ਿਪ ਆਉਂਦਾ ਅਮਰੀਕਾ ਤੋਂ, ਸਮਾਨ ਢੋਣ ਵਾਲਾ ਲਾ ਲਓ ਜਾਂ ਕਿਸ ਤਰ੍ਹਾਂ, ਉੱਥੇ ਅਸੀਂ ਟਰਾਈ ਕਰਾਂਗੇ। ਸਾਨੂੰ ਉੱਥੇ ਜੌਬ ਮਿਲ ਗਈ ਤੇ ਅਸੀਂ ਅਮਰੀਕਾ ਜਾਵਾਂਗੇ। ਅਮਰੀਕਾ ਤੋਂ ਬਾਅਦ ਅਸੀਂ ਇੱਥੇ ਛੁਪ ਜਾਵਾਂਗੇ ਅਮਰੀਕਾ ਦੇ ਵਿੱਚ। ਠੀਕ ਹੈ। ਪਰ ਉਹ ਵੀ ਸਾਡਾ ਚਾਂਸ ਨਹੀਂ ਲੱਗਾ ਕਿਉਂਕਿ ਉਹ ਫਰੈਂਕਫਰਟ ਜਿਹੜਾ ਮਿਊਨਿਕ ਤੋਂ ਕਾਫੀ ਦੂਰ ਆ, ਉੱਥੇ ਜਿਹੜੀ ਸੀ ਪੋਰਟ ਆ ਉਹ ਹਿਸਾਬ ਨਾਲ ਉੱਥੇ ਆਉਂਦਾ ਸੀ। ਮਿਊਨਿਕ ਦੇ ਵਿੱਚ ਨਾ ਹੋਣ ਕਰਕੇ ਉਹ ਵੀ ਅਸੀਂ ਉਹਦੇ ਵਿੱਚ ਵੀ ਫੜਨ ਦੇ ਵਿੱਚ ਸਾਨੂੰ ਕਾਮਯਾਬੀ ਨਹੀਂ ਮਿਲੀ। ਮੈਂ 25 ਦਿਨ ਉੱਥੇ ਰਿਹਾ ਤੇ 23 ਦਿਨ ਮੇਰੇ ਖਿਆਲ 22 ਜਾਂ 23 ਦਿਨ ਉੱਥੇ ਮੈਂ ਕੰਮ ਕੀਤਾ। ਠੀਕ ਹੈ। ਗ੍ਰੋਸ ਮਥਾਲਿਆ ਕਹਿੰਦੇ ਆ, ਗ੍ਰੋਸਰੀ ਮਾਰਕੀਟ ਜਿਹੜੀ ਬਾਹਰੋਂ ਚੀਜ਼ਾਂ ਆਉਣੀਆਂ ਉਹ ਫਿਰ ਉੱਥੇ ਆ ਕੇ ਅਨਲੋਡ ਹੁੰਦੀਆਂ, ਅਨਲੋਡ ਲੈ ਕੇ ਟਰੱਕਾਂ 'ਚ ਭਰ ਕੇ ਉਹ ਫਿਰ ਸ਼ਹਿਰ ਦੇ ਵਿੱਚ ਡਿਲੀਵਰ ਕਰਦੇ ਆ। ਅਸੀਂ ਜਿਹੜਾ ਕੰਮ ਕੀਤਾ ਐਜ਼ ਏ ਲੇਬਰ, ਜਿਹੜੀਆਂ ਪੇਟੀਆਂ ਢੋਈਆਂ ਜਾਂ ਬੋਰੀਆਂ ਢੋਈਆਂ, ਉਹ ਗ੍ਰੋਸ ਮਥਾਲਿਆ ਦੇ ਅੰਦਰ ਹੀ ਅਸੀਂ ਢੋਈਆਂ। ਓਕੇ। ਮੈਂ ਫਿਰ ਚਿੱਠੀ ਲਿਖੀ ਆਪਣੇ ਇੱਥੇ, ਮੈਂ ਮੈਰਿਡ ਸੀ, ਮੈਂ ਆਪਣੇ ਘਰ ਵਾਲਿਆਂ ਨੂੰ, ਵਾਈਫ ਮੇਰੀ ਪਿੰਡ ਸੀ, ਉਹਨਾਂ ਨੂੰ ਮੈਂ ਚਿੱਠੀ ਲਿਖੀ। ਨਹੀਂ ਤੁਸੀਂ ਇਹ ਚਿੱਠੀ ਲਿਖੀ ਕੈਨੇਡਾ ਆਉਣ ਤੋਂ ਬਾਅਦ? ਨਹੀਂ, ਜਰਮਨੀ ਦੇ ਵਿੱਚ। ਜਰਮਨ ਦੇ ਵਿੱਚੋਂ ਇੱਦਾਂ ਦਾ ਕਰਕੇ ਮੈਂ ਬਹੁਤ ਤੰਗ ਆ। ਹਾਂਜੀ, ਬਹੁਤ ਤੰਗੀ ਆ, ਕੰਮ ਵੀ ਬੜਾ ਭਾਰਾ ਆ। ਤੇ ਕਿਉਂਕਿ ਉੱਥੇ ਦਾ ਜਿਹੜਾ ਲੁਧਿਆਣੇ ਮੈਂ ਕੰਮ ਕੀਤਾ ਐਜ਼ ਏ ਅਕਾਊਂਟੈਂਸੀ ਕੰਮ ਕੀਤਾ, ਆਪਣੇ ਜਿਹੜੇ ਅਕਾਊਂਟਸ ਕਰਦੇ ਨੇ ਜਿਹੜੇ ਹੈਗੇ ਆ ਫਰਮਾਂ ਦੇ। ਹਾਂਜੀ, ਉੱਥੇ ਤਾਂ ਮੇਰਾ ਕੰਮ ਸੀ ਕੁਰਸੀ ਤੇ ਬਹਿ ਜਾਣਾ, ਲਿਖੀ ਪੜ੍ਹੀ ਕਰੀ ਜਾਣਾ, ਸਾਰਾ ਕੰਮ ਕਰ ਲੈਣਾ। ਹੁਣ ਇਹ ਡਿਫਰੈਂਸ ਸੀ ਭਾਰ ਚੱਕਣਾ ਜਾਂ ਕਿੱਦਾਂ ਕਰਨਾ। ਉਹਨਾਂ ਨੇ ਫਿਰ ਮੇਰੀ ਮਦਰ-ਇਨ-ਲਾ ਨੇ ਤਾਂ ਮੇਰੀ ਵਾਈਫ ਨੇ ਮੇਰੇ ਸਹੁਰੇ ਨੂੰ ਕੈਨੇਡਾ ਨੂੰ ਚਿੱਠੀ ਪਾਈ। ਓਕੇ, ਵੀ ਇਸ ਤਰ੍ਹਾਂ ਕਰੋ, ਜਿਹੜਾ ਸਾਡਾ ਪ੍ਰਾਹੁਣਾ ਉਹਨੂੰ ਕੁਝ ਭੇਜੋ ਤਾਂ ਕਿ ਉਹ ਕੈਨੇਡਾ ਆ ਸਕੇ। ਤੁਹਾਡੀ ਵਾਈਫ ਉਸ ਟਾਈਮ ਤੇ ਇੰਡੀਆ ਹੀ ਸੀਗੀ? ਉਹ ਇੰਡੀਆ 'ਚ ਸੀ। ਓਕੇ। ਉਸ ਤੋਂ ਬਾਅਦ ਮੇਰਾ ਖਿਆਲ ਹੈ ਮੇਰੇ ਜਿਸਲੇ ਸਹੁਰੇ ਨੂੰ ਮੇਰੀ ਚਿੱਠੀ ਮਿਲੀ, ਉਹਨਾਂ ਨੂੰ ਪਤਾ ਵੀ ਤੰਗੀਆਂ ਹੁੰਦੀਆਂ ਜਾਂ ਕਿੱਦਾਂ ਹੈਗੀਆਂ ਸੀ, ਹੈ ਤਾਂ ਇਲੀਗਲੀ ਸੀ ਉੱਥੇ। ਹਾਂਜੀ। ਤੇ ਉਹਨਾਂ ਨੇ ਫਿਰ ਮੈਨੂੰ ਇੱਕ ਤਾਂ ਮੈਨੂੰ ਰਾਹਦਾਰੀ ਭੇਜੀ ਜਿਹਨੂੰ ਸਪਾਂਸਰਸ਼ਿਪ ਆਪਾਂ ਕਹਿੰਦੇ ਹਾਂ, ਜਿਹਦੇ ਵਿੱਚ ਆਪਣੀ ਜ਼ਿੰਮੇਵਾਰੀ ਲਈ ਸੀ ਉਹਨਾਂ ਨੇ। ਦੂਜਾ ਮੈਨੂੰ ਜਿਹੜੀ ਟਿਕਟ ਆ ਰਿਟਰਨ ਜਿਹੜੀ ਆ ਕੈਨੇਡਾ ਤੋਂ ਜਰਮਨ, ਕਿਉਂਕਿ ਜਰਮਨ ਤੋਂ ਮੈਂ ਆਉਣਾ ਸੀ ਵਾਪਸ ਵੀ, ਮੈਂ ਜਰਮਨ ਨੂੰ ਹੀ ਵਾਪਸ ਜਾਣਾ ਸੀ ਜੇ ਵਾਪਸ ਜਾਣਾ ਸੀ। ਇਹ ਟਿਕਟ ਦੀ ਗੱਲ ਕਰਦਾ? ਇਹ ਟਿਕਟ ਠੀਕ ਹੈ, ਟਰੈਵਲ ਕਰਨ ਲਈ। ਠੀਕ ਹੈ। ਉਹ ਮੈਨੂੰ ਮਿਲ ਗਈ ਸੀ ਤੇ ਉਸ ਤੋਂ 2 ਜਾਂ 3 ਦਿਨ ਮੈਂ ਜਾ ਕੇ 에ਅਰ ਕੈਨੇਡਾ ਮੇਰੀ ਟਿਕਟ ਸੀ, ਉੱਥੇ ਮੈਂ ਦਫ਼ਤਰ ਗਿਆ, ਉਹਨਾਂ ਨੂੰ ਕਿਹਾ ਇੱਦਾਂ ਮੇਰੀ ਆ ਟਿਕਟ ਆ। ਉਹਨੇ 2 ਦਿਨ ਦੀ ਮੇਰੀ ਜਿਹੜੀ ਫਲਾਈਟ ਆ ਬੁੱਕ ਕਰ ਦਿੱਤੀ। ਪਰ ਗਲਤੀ ਮੇਰੇ ਤੋਂ ਇੱਦਾਂ ਹੋ ਗਈ ਕਿ ਕਾਹਲੀ ਦੇ ਵਿੱਚ ਸੀ, ਬੜਾ ਜਿੱਦਾਂ ਥੋੜ੍ਹਾ ਜਿਹਾ ਮੈਨੂੰ ਚਾਅ ਵੀ ਬੜਾ ਸੀ ਵੀ ਕੈਨੇਡਾ ਚਲੇ ਜਾਣਾ, ਹੁਣ ਅਸੀਂ ਬਾਈ ਏਅਰ ਵੀ ਸਫ਼ਰ ਕਰਨਾ। ਐਨੀਵੇ ਮਤਲਬ ਵੀ ਕਿਉਂਕਿ ਮੇਰੀ ਜਿਹੜੀ ਫਲਾਈਟ ਸੀ ਪੈਰਿਸ, ਆਪਣੇ ਮਿਊਨਿਕ ਤੋਂ ਪੈਰਿਸ ਸੀ, ਲੁਫਥਾਂਸਾ ਪੈਰਿਸ ਤੋਂ। ਫਿਰ ਜਿਹੜੀ ਮੇਰੀ ਫਲਾਈਟ ਸੀ ਉਹ ਸੀ 에ਅਰ ਕੈਨੇਡਾ, ਉਹ ਸੀ ਮੌਂਟਰੀਅਲ ਜਾ ਕੇ। ਓਕੇ। ਜਦੋਂ ਵੀ ਤੁਸੀਂ ਕਿਸੇ ਕੰਟਰੀ ਦੇ ਪੋਰਟ 'ਚ 에ਅਰਪੋਰਟ ਤੇ ਉਤਰਦੇ ਆ, ਤੁਹਾਡੀ ਇਮੀਗ੍ਰੇਸ਼ਨ ਉੱਥੇ ਹੁੰਦੀ। ਬਿਲਕੁਲ ਜੀ, ਬਿਲਕੁਲ। ਤੇ ਪਰ ਮੈਨੂੰ ਨਾ ਤਾਂ ਇਹਨਾਂ ਨੇ ਮੈਨੂੰ ਕੋਈ ਦੱਸਿਆ ਤੂੰ ਉਹ ਫਲਾਈਟ ਲਈ ਜਿਹੜੀ ਕਿ ਪੈਰਿਸ ਤੋਂ ਵੈਨਕੂਵਰ ਆਉਂਦੀ ਆ। ਓਕੇ। ਉਹ ਵੈਨਕੂਵਰ ਵਿੱਚ ਸੀਗੇ ਤੁਹਾਡੇ ਫਾਦਰ ਇਨ ਲਾਅ? ਨੈਨੈਮੋ ਸੀ, ਆਈਲੈਂਡ 'ਚ। ਠੀਕ ਹੈ, ਨੈਨੈਮੋ ਸੀ। ਉਹ ਫਿਰ ਮੈਂ ਤਾਂ ਫਿਰ ਚਲਾ ਗਿਆ ਮੌਂਟਰੀਅਲ। ਓਕੇ। ਮੌਂਟਰੀਅਲ ਪਹੁੰਚਿਆ ਤੇ ਇਮੀਗ੍ਰੇਸ਼ਨ ਮੇਰੇ ਹੋਈ। ਇਟਸ ਨੋ ਡਾਊਟ ਕਿ ਸਾਨੂੰ ਬਹੁਤੀ ਇੰਗਲਿਸ਼ ਵੀ ਨਹੀਂ ਸੀ ਆਉਂਦੀ। ਹਾਂਜੀ। ਪਰ ਫਿਰ ਵੀ ਜਿੱਦਾਂ ਵੀ ਕਰ ਕੇ ਮੈਂ ਉਹਨਾਂ ਨੂੰ ਜਿਹੜਾ ਇਮੀਗ੍ਰੇਸ਼ਨ ਆਫਿਸਰ ਉਹਨੂੰ ਸਮਝਾ ਦਿੱਤਾ ਵੀ ਮੈਂ ਤਾਂ ਲੈਂਡਲੋਰਡ ਆ, ਮੇਰੇ ਪਿੱਛੇ ਇੰਨੇ ਬੰਦੇ ਕੰਮ ਕਰਦੇ ਆ, ਮੈਂ ਤਾਂ ਆਈ ਜਸਟ ਕਮ ਫॉर ਵਿਜ਼ਿਟ, ਮੈਂ ਤਾਂ ਦੇਖ ਕੇ ਵਾਪਸ ਚਲੇ ਜਾਣਾ। ਪਤਾ ਨਹੀਂ ਉਹਦੇ ਤੇ ਪ੍ਰਭਾਵ ਪਿਆ। ਉਹਨੇ ਮੈਨੂੰ ਐਕਸਟੈਂਸ਼ਨ ਦੇ ਦਿੱਤੀ 6 ਮਹੀਨੇ ਦੀ। ਠੀਕ ਹੈ। ਫਿਰ ਪਤਾ ਨਹੀਂ ਜਿਸਲੇ ਪਿੱਠ ਜੇ ਆਪਣੀ ਮੋੜੀ ਤਾਂ ਫਿਰ ਮੈਨੂੰ ਉਹਨੇ ਕਢਾ ਲਿਆ, ਮੈਨੂੰ ਕਹਿੰਦਾ ਜਸਟ ਕਮ ਮਿਸਟਰ। ਮੈਂ ਗਿਆ, ਮੈਨੂੰ ਫਿਰ ਉਹਨੇ 1-2 ਸਵਾਲ ਹੋਰ ਪੁੱਛੇ। ਜਿਹੜੀ ਮੇਰੀ ਸਪਾਂਸਰਸ਼ਿਪ ਸੀ ਉਹਨੂੰ ਉਸ 'ਤੇ ਕੋਈ ਡਾਊਟ ਜਿਹਾ ਹੋ ਗਿਆ ਕਿਉਂਕਿ ਜਿਹੜੀ ਮੇਰੀ ਸਪਾਂਸਰਸ਼ਿਪ ਸੀ ਜਿਸ ਸਾਮਿਲ ਦੇ ਵਿੱਚੋਂ ਮੇਰੇ ਡੈਡੀ ਨੇ, ਮੇਰੇ ਸਹੁਰੇ ਨੇ ਲਈ ਸੀ, ਉਹ 8-10 ਦਿਨ ਪਹਿਲਾਂ ਦੀ ਸੀ।
ਉਹਨੂੰ ਇਹ ਡਾਊਟ ਹੋ ਗਿਆ ਕਿ ਕੀ ਪਤਾ ਹੁਣ 8 ਦਿਨ ਤੋਂ ਬਾਅਦ ਤੇਰੇ ਜਿਹੜਾ ਸਹੁਰਾ ਆ ਜਾਂ ਜੋ ਵੀ ਹੈਗਾ ਤੇ ਕੀ ਪਤਾ ਉਹਨਾਂ ਕੋਲ ਕੰਮ ਹੈਗਾ ਕਿ ਨਹੀਂ ਹੈਗਾ। ਇਸ ਕਰਕੇ ਆਈ ਅਲਾਉ ਓਨਲੀ 2 months। ਉਹਨੇ ਉਹ ਮੇਰੀ 6 ਮਹੀਨੇ ਦੀ ਕੱਟ ਕੇ 2 ਮਹੀਨੇ ਦੀ ਕਰ ਦਿੱਤੀ। 2 months ਦੀ ਵਿਜ਼ਿਟਰ ਪਰਮਿਟ ਮੈਨੂੰ ਇੱਥੇ ਆ ਗਿਆ। ਉਹ ਕਹਿੰਦਾ ਠੀਕ ਹੈ ਤੇਰੇ ਕੋਲ ਪੈਸੇ ਹੈਗੇ 2 ਮਹੀਨੇ ਤੂੰ ਇੱਥੇ ਰਹਿ ਸਕਦਾ, ਬਾਕੀ ਜੋ ਆਪਣੀ ਮਰਜ਼ੀ ਕਰ ਲੈਣੀ। ਠੀਕ ਹੈ। ਉਸ ਤੋਂ ਬਾਅਦ ਫਿਰ ਮੈਂ ਫਲਾਈਟ ਲੋਕਲ ਫਲਾਈਟਾਂ ਸੀਆਂ ਮੇਰੀਆਂ ਮੌਂਟਰੀਅਲ ਤੋਂ, ਉਹ ਸੀ ਵੱਡੀ। ਇਹ ਫਿਰ ਲੋਕਲ ਫਲਾਈਟਾਂ ਸੀਆਂ ਮੌਂਟਰੀਅਲ ਤੋਂ ਅਟਵਾ ਕਲਗੀ ਤੋਂ ਵੈਨਕੂਵਰ। ਵੈਨਕੂਵਰ ਮੈਂ ਪਹੁੰਚ ਗਿਆ। ਓਟਵਾ ਕੈਲਗਰੀ ਵੈਨਕੂਵਰ। ਹਾਂ ਠੀਕ ਹੈ। ਉੱਤਰ ਬਾਹਰ ਨਹੀਂ ਗਿਆ ਕਿਤੇ ਵੀ, ਪਰ ਇੱਕ ਇਨਸੀਡੈਂਟ ਹੋਇਆ ਆਈ ਗੈਸ ਮੈਂ ਉਹ ਦੱਸਣਾ ਨਹੀਂ ਮੰਗਦਾ। ਕੋਈ ਨਹੀਂ ਨੋ ਪ੍ਰੋਬਲਮ। ਨਹੀਂ ਉਦਾਂ ਨਹੀਂ ਹੈਗੀ, ਐਸੀ ਨਹੀਂ ਕੋਈ ਗੱਲ ਹੈਗੀ। ਕਿਉਂਕਿ ਹਾਸੇ ਵਾਲੀ ਗੱਲ ਹੈ, ਉਹ ਵੀ ਮੈਂ ਦੱਸ ਹੀ ਦਿੰਦਾ। ਦੱਸ ਹੀ ਦਿੰਦਾ। ਹਾਂਜੀ। ਜਿਸ ਲਈ ਮੈਂ ਮੌਂਟਰੀਅਲ ਤੋਂ ਜਿਹੜਾ 에ਅਰ ਕੈਨੇਡਾ ਦੀ ਫਲਾਈਟ ਅਟਵੇ ਤੋਂ ਆਈ ਕਲਗੀ ਤੋਂ ਵੈਨਕੂਵਰ ਆਉਣਾ ਸੀ। ਮੇਰੀ ਵਾਈਫ ਦੀ ਸਕੀ ਭੂਆ ਵੈਨਕੂਵਰ ਦੇ ਵਿੱਚ ਸੀ। ਠੀਕ ਹੈ। ਤੇ ਉਹਨੇ ਮੈਨੂੰ ਰਿਸੀਵ ਕਰਨਾ ਸੀ। ਪਰ ਜਿਸ ਲਈ ਮੈਂ ਪੈਰਿਸ ਤੋਂ ਚੱਲੇ ਅਸੀਂ, ਫਲਾਈਟ ਸਾਡੀ 2 ਘੰਟੇ ਲੇਟ ਸੀ ਡਿਊ ਟੂ ਸਨੋਫਾਲ। ਮੇਰੇ ਦਿਮਾਗ 'ਚ ਕੁਦਰਤੀ ਆ ਗਈ। ਮੈਂ ਜਿਸ ਲਈ ਪਲੇਨ 'ਚ ਬੈਠਾ, ਮੈਂ ਕਿਹਾ ਵੀ ਕਿਉਂ ਨਾ ਮੈਂ 에ਅਰ ਹੋਸਟਸ ਨੂੰ ਕਹਾਂ ਵੀ ਇੱਦਾਂ ਦਾ ਕਰਕੇ ਮੇਰੀ ਜਿਹੜੀ ਭੂਆ ਆ ਉਹਨੇ 2 ਘੰਟੇ ਪਹਿਲਾਂ ਆ ਜਾਣਾ, ਵੀ ਮੈਂ ਉਹਨੂੰ ਦੱਸ ਦਵਾਂ ਕਿ ਮੇਰੀ ਜਿਹੜੀ ਫਲਾਈਟ ਹੈ ਡਿਊ ਟੂ ਸਨੋਫਾਲ ਅਸੀਂ ਲੇਟ ਆ ਰਹੇ ਹਾਂ। ਮੈਂ ਉਹਨੂੰ ਲਿਖ ਦਿੱਤਾ 에ਅਰ ਹੋਸਟਸ ਨੂੰ। ਮੈਂ ਕਿਹਾ ਵੀ ਆਹ ਇੱਦਾਂ ਕਰਿਓ ਵੀ ਪਾਇਲਟ ਜਿਹੜਾ ਹੈਗਾ ਉਹਨੂੰ ਦੱਸ ਦਿਓ ਵੀ ਭੇਜ ਦਊਗਾ, ਉਹਨਾਂ ਦਾ ਕਨੈਕਸ਼ਨ ਹੁੰਦਾ ਹਰ ਏਅਰਪੋਰਟ ਦੇ ਨਾਲ। ਉਹ ਕਹਿੰਦੀ ਠੀਕ ਆ। ਘੰਟੇ ਕੁ ਬਾਅਦ ਮੇਰਾ ਖਿਆਲ ਹੈ 2 ਘੰਟੇ, ਕਿਉਂਕਿ 9-10 ਘੰਟੇ ਦੀ ਫਲਾਈਟ ਆ ਪੈਰਿਸ ਟੂ ਮੌਂਟਰੀਅਲ। 2 ਘੰਟੇ ਬਾਅਦ ਆਈ। ਜਿੰਨੀ ਕੁ ਮੈਨੂੰ ਇੰਗਲਿਸ਼ ਆਉਂਦੀ ਸੀ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਮੇਰਾ ਮੈਸੇਜ। ਉਹ ਕਹਿੰਦੀ ਪਾਇਲਟ ਹੀ ਇਜ਼ ਬਿਜ਼ੀ, ਜਸਟ ਵੇਟ ਫॉर ਅਦਰ ਕਪਲ ਆਵਰਸ। ਸੋ ਜਿਸ ਲਈ ਮੈਸੇਜ ਹੋ ਜਾਊਗਾ ਅਸੀਂ ਤੁਹਾਨੂੰ ਕਨਵੇ ਕਰ ਦੇਵਾਂਗੇ। 2 ਘੰਟੇ ਫਿਰ ਲੰਘ ਗਏ। 4 ਘੰਟੇ ਬਾਅਦ ਉਹ ਫਿਰ ਮੇਰੇ ਕੋਲ ਆਈ, ਕਹਿੰਦੀ ਵੀ ਤੁਹਾਡਾ ਜਿਹੜਾ ਮੈਸੇਜ ਆ ਤੁਹਾਡੀ ਜਿਹੜੀ ਰਿਲੇਟਿਵ ਆ ਉਹਨਾਂ ਨੂੰ ਪਹੁੰਚ ਗਿਆ ਕਿ ਇਹ ਬੰਦਾ ਜਿਹੜਾ ਹੈਗਾ ਤੁਹਾਡਾ ਰਿਸ਼ਤੇਦਾਰ 2 ਘੰਟੇ ਵੈਨਕੂਵਰ 에ਅਰਪੋਰਟ ਤੇ ਲੇਟ ਆ ਰਿਹਾ। ਬੇਫਿਕਰ ਹੋ ਗਿਆ ਉਹ। ਜਿਸ ਲਈ ਮੇਰੀ ਫਲਾਈਟ ਅਟਵੇ ਤੋਂ ਚੱਲੀ, ਅਸੀਂ ਲੈਂਡ ਕਰਨਾ ਸੀ ਕਲਗਰੀ। ਉਤਰਨਾ ਤਾਂ ਅਸੀਂ ਹੈ ਨਹੀਂ ਸੀ। ਤੇ ਉਹ ਮੇਰੇ ਨਾਲ ਇੱਕ ਪੰਜਾਬੀ ਬੰਦਾ ਬੈਠਾ ਸੀ, ਪਰ ਬੋਲਦਾ ਉਹ ਇੰਗਲਿਸ਼ ਜਿਹੀ ਸੀ। ਮੇਰੀ ਭੂਆ ਜਿਹੜੀ ਮੇਰੀ ਵਾਈਫ ਦੀ ਭੂਆ ਉਹ ਬਰਨਬੀ ਰਹਿੰਦੀ ਹੈ, ਬਰਨਬੀ BC। ਮੈਂ ਉਹਨੂੰ ਗੱਲਾਂ 'ਚ ਕਿਹਾ, ਮੇਰੇ ਨਾਲ ਦੀ ਸੀਟ 'ਤੇ ਬੈਠਾ ਸੀ। ਮੈਂ ਕਿਹਾ ਮੈਂ ਤਾਂ ਕਹਿੰਦਾ ਪੁੱਛਣ ਲੱਗ ਪਿਆ ਕਿੱਦਾਂ ਆਇਆ। ਮੈਂ ਉਹਨੂੰ ਦੱਸ ਦਿੱਤੀ ਸਾਰੀ ਸਟੋਰੀ। ਮੈਨੂੰ ਕਹਿੰਦਾ ਵੀ ਕਿੱਥੇ ਜਾਣਾ। ਮੈਂ ਕਿਹਾ ਮੈਂ ਬਰਨਬੀ ਜਾਣਾ। ਬਰਨਬੀ ਦੇ ਨਾਲ ਰਲਦੀ ਮਿਲਦੀ ਕੋਈ ਕਲਗੀ ਦੇ ਵਿੱਚ ਵੀ ਕੋਈ ਹੋਊਗਾ ਜਿੱਦਾਂ। ਤੇ ਉਹ ਜਿਸ ਲਈ ਮੈਂ ਵੀ ਉਤਰ ਗਿਆ। ਮੈਨੂੰ ਕਹਿੰਦਾ ਆ ਜਾ ਉਤਰਿਆ ਹੁਣ ਤੂੰ। ਹੁਣ ਵੀ ਨਹੀਂ ਕਿਹਾ ਵੀ ਤੂੰ ਵੈਨਕੂਵਰ ਜਾਣਾ, ਮੈਨੂੰ ਵੀ ਨਹੀਂ ਪਤਾ ਵੈਨਕੂਵਰ। ਮੈਂ ਕਿਹਾ ਮੈਂ ਬਰਨਬੀ ਜਾਣਾ, ਹੁਣ ਆ ਗਿਆ ਉਤਰ ਗਿਆ। ਮੈਂ ਉਤਰ ਕੇ ਮੈਂ ਜਿਸ ਲਈ ਬਾਹਰ ਆਇਆ ਮੈਂ ਬਹਿ ਗਿਆ। ਸਮਾਨ ਮੇਰਾ ਵਿੱਚ ਫਲਾਈਟ ਜਿਹੜਾ ਪਲੇਨ ਸੀ ਉੱਥੇ ਰੋਡ ਦੇ ਉੱਤੇ ਇਨਸਾਈਡ ਜਿਹੜੀ ਹੈਗੀ ਸੀ ਉੱਥੇ ਖੜਾ ਸੀ। ਮੈਂ ਜਿਸ ਲਈ ਆਇਆ ਤਾਂ ਸਾਹਮਣੇ ਇੱਦਾਂ ਡੈਸਕ ਦੇ ਉੱਤੇ ਇੱਕ ਗੋਰੀ ਬੈਠੀ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਇੱਦਾਂ ਕਰਕੇ ਮੈਂ ਆ ਗਿਆ ਵੀ ਆਹ ਮੇਰਾ ਨੰਬਰ ਆ। ਨੰਬਰ ਵੈਨਕੂਵਰ ਦਾ ਸੀ ਲੇਕਿਨ ਹੈ ਮੈਂ ਕਲਗੀ ਤੋਂ। ਮੈਂ ਕਿਹਾ ਵੀ ਆਹ ਮੇਰਾ ਨੰਬਰ ਮਿਲਾ ਦੇ, ਮੈਂ ਉਹਨੂੰ ਮੈਸੇਜ ਦੇ ਦੇਵਾਂ ਭੂਆ ਨੂੰ ਵੀ ਮੈਂ ਤਾਂ ਆ ਗਿਆ। ਤੇ ਉਹ ਜਿਸਲੇ ਨੰਬਰ ਮਿਲਾਇਆ ਤਾਂ ਉਹ ਜਿਸਲੇ ਹੁਣ ਕੋਡ ਨੰਬਰ ਹੁੰਦਾ ਵੱਖਰਾ ਆ, ਕੈਨੇਡਾ ਦਾ ਕਲਗੀ ਦਾ ਵੱਖਰਾ, ਵੈਨਕੂਵਰ ਦਾ ਵੱਖਰਾ। ਉਹ ਜਿਸਲੇ ਮਿਲਾਵੇ ਤਾਂ ਉਹ ਕਹਿੰਦੀ ਸੌਰੀ ਰੋਂਗ ਨੰਬਰ ਵਾਟਐਵਰ ਜੋ ਵੀ ਕਹੇ। ਉਹ ਕਹਿੰਦੀ ਮਿਸਟਰ ਇਹ ਤਾਂ ਰੋਂਗ ਨੰਬਰ ਹੈ। ਮੈਂ ਕਿਹਾ ਮੇਰੇ ਕੋਲ ਲਿਖਿਆ ਹੈ ਵੀ ਮੈਂ ਤਾਂ ਪੈਰਿਸ ਤੋਂ ਵੀ ਚੱਲ ਕੇ ਉੱਥੇ ਕੀਤਾ। ਖੈਰ ਉਹ ਫਿਰ ਗੋਰੀ ਇੱਕ ਫਲਾਈਟ ਦੂਜਾ ਸੀ ਮੋਹਰੇ ਗੇਟ ਦੇ ਉੱਤੇ ਗੋਰਾ ਖੜਾ, ਉਹਦੇ ਕੋਲ ਮੈਨੂੰ ਲੈ ਗਈ। ਉਹਦੇ ਕੋਲ ਜਿਸ ਵੇਲੇ ਲੈ ਗਈ ਕਹਿੰਦੀ ਵੀ ਇਹ ਬੰਦਾ ਇਹਨੇ ਇੱਥੇ ਫੋਨ ਕਰਨਾ ਵੀ ਇਹ ਮਿਲਦਾ ਨਹੀਂ, ਰੋਂਗ ਨੰਬਰ ਉਹ ਕਹੀ ਜਾਂਦੇ ਵੀ ਆ ਤੁਸੀਂ ਟਰਾਈ ਕਰਿਓ। ਗੋਰੀ ਨੇ ਨੰਬਰ ਦੇ ਕੇ ਉਹਨੂੰ ਗੋਰੇ ਨੂੰ ਦੇ ਦਿੱਤਾ ਤੇ ਮੈਨੂੰ ਕਹਿੰਦਾ ਉਹਨੇ ਜਿਸ ਵੇਲੇ ਦੇਖਿਆ ਉਹਨੂੰ ਪਤਾ ਸੀ ਵੀ ਕੋਡ ਨੰਬਰ ਇਹ ਕਲਗੀ ਦਾ ਨਹੀਂ, ਇਹ ਤਾਂ ਵੈਨਕੂਵਰ ਦਾ। ਉਹ ਮੈਨੂੰ ਕਹਿੰਦਾ ਮਿਸਟਰ ਯੂ ਹੈਵ ਅ ਚੇਂਜ। ਮੈਂ ਤਾਂ ਉਸ ਵੇਲੇ ਅੰਡਰਸਟੈਂਡ ਨਹੀਂ। ਮੈਂ ਕਿਹਾ ਯੈਸ ਮੇਰੇ ਕੋਲ ਹੈਗੀ ਹੈ। ਮੈਂ ਕਿਹਾ ਯੈਸ ਆਈ ਹੈਵ। ਮੈਂ ਆਪਣੇ ਕੋਟ ਦੀ ਜੇਬ ਚੋਂ ਚੇਂਜ ਕੱਢੀ। ਉਹਨੇ ਕੋਈ ਕਾਇਨ ਚੱਕ ਕੇ ਤਾਂ ਨੰਬਰ ਮਿਲਾ ਕੇ ਕਾਇਨ ਵਿੱਚ ਪਾ ਕੇ ਮੇਰੀ ਭੂਆ ਨਾਲ ਵੈਨਕੂਵਰ ਜਿਹੜੀ ਸੀ ਗੱਲ ਕਰਾਤੀ। ਮੈਂ ਕਿਹਾ ਭੂਆ ਮੈਂ ਤਾਂ ਆ ਗਿਆ। ਹੁਣ ਇਹ ਮੈਂ ਕਿਹਾ ਨਹੀਂ ਵੀ ਮੈਂ ਵੈਨਕੂਵਰ ਆ ਗਿਆ ਜਾਂ ਕੱਲ੍ਹ ਵੀ ਆ ਗਿਆ। ਤੇ ਅੱਛਾ ਭੂਆ ਕਹਿੰਦੀ ਵੀ ਸਾਨੂੰ ਤਾਂ ਇੱਦਾਂ ਤੇਰਾ ਮੈਸੇਜ ਪਲੇਨ 'ਚੋਂ ਆਇਆ ਸੀ ਪਾਇਲਟ ਦਾ ਵੀ ਇੱਦਾਂ ਕਰਕੇ 2 ਘੰਟੇ ਲੇਟ ਹੈ। ਮੈਂ ਕਿਹਾ ਨਹੀਂ ਮੈਂ ਆ ਗਿਆ। ਉਹ ਕਹਿੰਦੀ ਠੀਕ ਆ ਵੀ ਫਿਰ ਇੱਦਾਂ ਆ। ਤੇ ਉਹਦੀ ਗਾਹਾਂ ਹੋਰ ਇੱਕ ਦਰਾਣੀ ਸੀ, ਉਹ ਦੋਨਾਂ ਨੇ ਏਅਰਪੋਰਟ 'ਤੇ ਆਉਣਾ ਸੀ ਮੈਨੂੰ ਲੈਣ। ਤੇ ਉਹ ਕਹਿੰਦੀ ਵੀ ਹੁਣ ਸਾਨੂੰ 1 ਘੰਟਾ ਲੱਗਣਾ, ਅੱਧਾ ਪੌਣਾ ਘੰਟਾ ਵੀ ਤੂੰ ਇੱਥੇ ਵੇਟ ਕਰ। ਮੈਂ ਕਿਹਾ ਕੋਈ ਨਹੀਂ। ਮੈਂ ਜਾ ਕੇ ਫਿਰ ਉਸੇ ਡੈਸਕ 'ਤੇ ਬਹਿ ਗਿਆ। ਫਿਰ ਮੇਰੇ ਦਿਮਾਗ 'ਚ ਇਹ ਕਹਿੰਦੇ ਹੁੰਦੇ ਯਾਰ ਜੇ ਗੋਰੇ ਜੇ ਕੰਮ ਕਰਦੇ ਇਹਨਾਂ ਦਾ ਥੈਂਕਸ ਜ਼ਰੂਰ ਕਰ ਦੇਣਾ ਚਾਹੀਦਾ। ਮੈਂ ਉਹ ਗੋਰੀ ਕੋਲ ਗਿਆ। ਮੈਂ ਕਿਹਾ ਥੈਂਕਸ। ਮੈਂ ਫਿਰ ਉਸ ਗੋਰੇ ਕੋਲ ਵੀ ਗਿਆ। ਮੈਂ ਕਿਹਾ ਥੈਂਕਸ ਮਿਸਟਰ। ਮੈਂ ਕਿਹਾ ਮਾਈ ਰਿਲੇਟਿਵਸ ਕਮਿੰਗ ਵਿਦਿਨ ਹਾਫ ਐਨ ਆਵਰ।
ਹੋ ਕਹਿੰਦਾ ਵਾਟ ਯੂ ਟਾਕਿੰਗ ਅਬਾਊਟ ਦੈਟ ਇੰਗਲਿਸ਼ ਹਾਂਜੀ ਤੇ ਕਹਿੰਦਾ ਹਾਊ ਇਟ ਇਜ਼ ਪੋਸੀਬਲ ਕਹਿੰਦਾ ਇਟਸ 500 ਮਾਈਲਸ ਫਰੋਮ ਹੇਅਰ ਹਾਊ ਕੈਨ ਦੇ ਰੀਚ ਇਨ ਵਿਦਨ ਹਾਫ ਐਨ ਆਵਰ ਸੋ ਕਹਿੰਦਾ ਸ਼ੋ ਮੀ ਯੂਰ ਟਿਕਟ ਉਸ ਵੇਲੇ ਟਿਕਟਾਂ ਹੁੰਦੀਆਂ ਸੀਆਂ ਇੱਕ ਤੁਹਾਡੇ ਕੋਲ ਇੱਕ ਡੁਪਲੀਕੇਟ ਜਿਹੜੀ ਹੁੰਦੀ ਸੀ ਉਹ ਤੁਹਾਡੇ ਕੋਲ ਹੁੰਦੀ ਸੀ ਹੁਣ ਨਹੀਂ ਟਿਕਟਾਂ ਹੁੰਦੀਆਂ ਹੁਣ ਸਿਰਫ ਪ੍ਰਿੰਟ ਕਰ ਦਿੰਦੇ ਆ ਤੇ ਅੱਗੇ ਟਿਕਟਾਂ ਹੁੰਦੀਆਂ ਲਿਖ ਕੇ ਦਿੰਦੇ ਸੀ ਇੱਥੋਂ ਪੈਰਿਸ ਤੋਂ ਇੰਨੇ ਚੱਲਣਾ ਆ ਚੱਲਣਾ ਉਹ ਜਿਸਲੇ ਮੇਰੇ ਦੇਖੋ ਕਹਿੰਦਾ ਮਿਸਟਰ ਯੂ ਆਰ ਰੋਂਗ ਸਿਟੀ ਯੂ ਹੈਵ ਟੂ ਗੋ ਟੂ ਵੈਨਕੂਵਰ ਦਿਸ ਇਜ਼ ਕਲਗਰੀ ਹੁਣ ਫਿਰ ਪਲੇਨ ਬੰਦ ਹੋ ਗਿਆ ਉਸ ਵੇਲੇ ਰਨਵੇ ਦੇ ਵਿੱਚ ਖੜਾ ਉੜਨ ਨੂੰ ਤਿਆਰੀ ਸੀ ਪਾਇਲਟ ਬਸ ਉਹਨੇ ਪਤਾ ਨਹੀਂ ਕਿੱਦਾਂ ਮੈਸੇਜ ਕੀਤਾ ਪਾਇਲਟ ਨੂੰ ਉਹ ਮੇਰੀ ਖਾਤਰ ਫਿਰ ਜਿਹੜਾ ਇੱਕ ਸਾਈਡ ਦੀ ਵਿੰਡੋ ਉਤਾਰ ਕੇ ਮੈਨੂੰ ਉਹ ਜਿਹੜੀ ਸਟੇਅਰ ਲਾ ਕੇ ਮੈਨੂੰ ਉੱਤੇ ਚੜ੍ਹਾ ਅੱਛਾ ਵੈਰੀ ਇੰਟਰਸਟਿੰਗ ਤੇ ਉਧਰ ਫਿਰ ਜਿਸਲੇ ਅੱਧੇ ਪੌਣੇ ਘੰਟੇ ਬਾਅਦ ਭੂਆ ਹੋਣੀ ਤਾਂ ਉਹ ਜਿਹੜੇ ਉੱਥੇ ਪਹੁੰਚ ਗਏ ਉਹ ਮੈਨੂੰ ਟੋਲਣ ਤੇ ਉਹਨੇ ਅਨਾਉਂਸ ਵੀ ਕਰਾਇਆ 2-3 ਵਾਰੀ ਤੇ ਹੁਣ ਮੈਂ ਉੱਥੇ ਹੋਵਾਂ ਤਾਂ ਤਦੇ ਹੀ ਆ ਹਾਂਜੀ ਉਹ ਫਿਰ ਨਾਲ ਦੀ ਜਿਹੜੀ ਸੀ ਉਹਦੀ ਦਰਾਣੀ ਉਹ ਕਹਿਣ ਲੱਗੀ ਵੀ ਲਾਜੋ ਵੀ ਮੈਨੂੰ ਇਦਾਂ ਲੱਗਦਾ ਸ਼ੱਕ ਵੀ ਉਹਨੇ ਇਹ ਵੀ ਨਹੀਂ ਪੁੱਛਿਆ ਵੀ ਜਿਹੜੀ ਫਲਾਈਟ ਆਉਣੀ ਸੀ ਆ ਗਈ ਕਿ ਨਹੀਂ ਆ ਗਈ ਉਹਦਾ ਕਿ ਆ ਗਈ ਜਿੱਦਾਂ ਫਿਰ ਪੁੱਛਣਾ ਕੀ ਹੈ ਜਿੱਦਾਂ ਖੈਰ ਨਹੀਂ ਵੇ ਉਹ ਫਿਰ ਕਾਫੀ ਉਹ ਵੀ ਅਪਸੈਟ ਜਿਹਾ ਹੋ ਗਈਆਂ ਅੱਛਾ ਜਿਸਲੇ ਉਹ ਨਹੀਂ ਮੇਰੀ ਕਾਫੀ ਪੌਣੇ ਘੰਟੇ ਦੀ ਫਲਾਈਟ ਹੈ ਆਪਣੇ ਕਲਗਰੀ ਤੋਂ ਵੈਨਕੂਵਰ ਤੱਕ ਖੈਰ ਤੇ ਉਹ ਆ ਕੇ ਜਦੋਂ ਮੈਂ ਅੰਦਰ ਵੜਿਆ ਤਾਂ ਨਿਕਲਣ ਲੱਗਿਆ ਤਾਂ ਬੜੀਆਂ ਹੱਸੀਆਂ ਕਹਿੰਦੀ ਕਲਗਰੀ ਤੋਂ ਬੋਲਦਾ ਮੈਂ ਕਿਹਾ ਹਾਂ ਮੇਰਾ ਬੋਲਦਾ ਉਹਦੀ ਇੱਕ ਕੁੜੀ ਸੀ ਉਹ ਆਲਰੇਡੀ ਇੰਡੀਆ ਜਾ ਆਇਆ ਸੀ ਇੰਡੀਆ ਦੇ ਵਿੱਚ ਮੈਂ ਸਰਦਾਰ ਸੀ ਪੱਗ ਬੰਨ੍ਹਦਾ ਸੀ ਓਕੇ ਤੇ ਇਹਨਾਂ ਦੇ ਗੋਰਿਆਂ ਦੇ ਦਿਮਾਗ ਦੇ ਵਿੱਚ ਗੱਲ ਹੈ ਜਿਹੜੇ ਸਿੱਖ ਆ ਦਾੜੀ ਬੰਨ੍ਹਦੇ ਇਹਨਾਂ ਨੂੰ ਅਕਲ ਹੈ ਨਹੀਂ ਅੱਛਾ ਉਹ ਕਹਿੰਦੇ ਵੀ ਇਦਾਂ ਕਹੋ ਜੇ ਹੁਣ ਇੱਥੇ ਆਉਣਾ ਤਾਂ ਬਾਲ ਕਟਾ ਕੇ ਆਵੇ ਇੱਥੇ ਤਾਂ ਕਿ ਇਹਨੂੰ ਮਾੜੀ ਮੋਟੀ ਅਕਲ ਆ ਜਾਏ ਆਈ ਵਾਸ ਸੋ ਲਾਫਟ ਐਟ ਦਾ ਟਾਈਮ ਮੈਂ ਖੈਰ ਉਸ ਵੇਲੇ ਤਾਂ ਮੈਂ ਹੈ ਹੀ ਰੋਟਾ ਸੀ ਕਿਉਂਕਿ ਮੈਂ ਬਾਲ ਜਿਹੜੇ ਆਪਣੇ ਜਨਮ ਵਿੱਚ ਕਟਾਏ ਸੀ ਓਕੇ ਤੁਸੀਂ ਪਹਿਲਾਂ ਹਾਂ ਜਰਮਨ ਦੇ ਵਿੱਚ ਓਕੇ ਕਟਾਤੇ ਸੀ ਉੱਥੇ ਵੀ ਕੋਈ ਤੰਗੀਆਂ ਜਿਹੀਆਂ ਸੀ ਕਹਿੰਦੇ ਵੀ ਸਿੱਖ ਹੋਰ ਤਰ੍ਹਾਂ ਲੱਗਦੇ ਸੀ ਕਿਉਂਕਿ ਉਸ ਵੇਲੇ ਸਿੱਖਾਂ ਦੀ ਪਗੜੀ ਵਾਲੇ ਬਹੁਤੇ ਬੰਦੇ ਹੈ ਨਹੀਂ ਸੀ ਥੋੜੇ ਸੀ ਖੈਰ ਉਸ ਤੋਂ ਬਾਅਦ ਫਿਰ ਮੈਂ ਵੈਨਕੂਵਰ ਉਹਨਾਂ ਦੇ ਘਰ ਰਿਹਾ 2-4 ਦਿਨ ਤੁਹਾਨੂੰ ਡੇਟ ਯਾਦ ਹੈ ਕਦੋਂ ਤੁਸੀਂ ਵੈਨਕੂਵਰ ਦਸੰਬਰ 6 1969 ਓਕੇ ਠੀਕ ਹੈ ਉਸ ਤੋਂ ਬਾਅਦ ਫਿਰ ਮੈਂ ਟਰਾਈ ਕੀਤੀ ਤੁਸੀਂ ਕਿੰਨੇ ਸਾਲ ਦੇ ਸੀਗੇ ਮੈਂ ਉਸ ਵੇਲੇ ਸੀ 31 ਮੇਰਾ ਖਿਆਲ ਹੈ 31 ਓਕੇ ਉਸ ਤੋਂ ਬਾਅਦ ਫਿਰ ਮੈਂ ਨਨੈਮੋ ਆ ਗਿਆ ਆਪਣੇ ਸਹੁਰੇ ਠੀਕ ਹੈ ਮੈਂ ਉਹਨਾਂ ਨੇ ਮੈਨੂੰ ਹੋਟਲ 'ਚ ਕਮਰਾ ਲੈਤਾ ਉੱਥੇ ਮੈਂ ਰਿਹਾ ਫਿਰ ਜੋ ਮੈਂ ਪੇਪਰ ਜਿਹੜੇ ਕਰਨੇ ਸੀ ਸਾਰੇ ਕਰਾ ਕੇ 12 ਫਰਵਰੀ ਨੂੰ 6 ਦਸੰਬਰ 6 ਜਨਵਰੀ 6 ਫਰਵਰੀ 2 ਮਹੀਨੇ ਤੇ 6 ਮਹੀਨੇ 6 ਦਿਨ ਉੱਤੇ 12 ਫਰਵਰੀ ਨੂੰ ਮੈਂ ਅਪਲਾਈ ਕਰ ਦਿੱਤਾ ਕਿ ਮੈਂ ਇੱਥੇ ਰਹਿਣਾ ਮੰਗਦਾ ਠੀਕ ਹੈ ਤੇ ਉਸੇ ਦਿਨ ਹੀ ਮੇਰੀ ਕੁਆਲੀਫਿਕੇਸ਼ਨ ਸੀ ਮੇਰੀ ਏਜ ਦੇ ਮੈਨੂੰ ਪੈਸੇ ਨੰਬਰ ਮਿਲ ਗਿਆ ਮੇਰੀ ਕੁਆਲੀਫਿਕੇਸ਼ਨ ਸੀ BA 14 ਮੈਨੂੰ ਉਹ ਨੰਬਰ ਮਿਲ ਗਿਆ ਮੈਨੂੰ 10 ਨੰਬਰ ਮੇਰੇ ਮਕੈਨੀਕਲ ਇੰਜੀਨੀਅਰਿੰਗ ਦੇ ਮਿਲ ਗਏ ਤੇ 14 ਨੰਬਰ ਮੈਨੂੰ 9.5 ਸਾਲ ਦਾ ਐਕਸਪੀਰੀਅੰਸ ਮੈਨੂੰ ਉਹ ਮਿਲ ਗਿਆ ਕੁਛ ਫਿਰ ਮਾੜੀ ਮੋਟੀ ਮੈਂ ਇੰਗਲਿਸ਼ ਵੀ ਮਾੜੀ ਮੋਟੀ ਬੋਲ ਲੈਂਦਾ ਸੀ ਜਿੱਦਾਂ ਵੀ ਉਹ ਕਿਹੜੇ ਬੋਲਦੇ ਹੁੰਦੇ ਮੇਰਾ ਮਤਲਬ ਕਿ ਉਸ ਵੇਲੇ 50 ਨੰਬਰ ਲੈਣੇ ਹੁੰਦੇ ਆ ਤੇ ਮੇਰੇ ਨੰਬਰ ਮੇਰਾ ਖਿਆਲ ਆ ਕੋਈ 52-55 ਨੰਬਰ ਮੇਰੇ ਪੜ ਗਏ ਓਕੇ ਉਹ ਕਹਿੰਦੇ ਹੁਣ ਤੁਸੀਂ ਠੀਕ ਆ ਵੀ ਤੁਸੀਂ ਹੁਣ ਮੈਡੀਕਲ ਕਰਾਓ ਮੈਡੀਕਲ ਜਿੱਦਾਂ ਤੁਹਾਡਾ ਹੋ ਗਿਆ ਸਾਨੂੰ ਰਿਪੋਰਟ ਆ ਗਈ ਉਸ ਦਿਨ ਅਸੀਂ ਤੁਹਾਨੂੰ ਤੁਹਾਡੇ ਸਟੈਂਪ ਤਾਂ ਬਾਅਦ ਚ ਲਾਉਣੀ ਆ ਜਿਸ ਵੇਲੇ ਤੁਹਾਡੀ ਉਧਰ ਜਿਹੜੀ ਫੈਮਿਲੀ ਉਹਨਾਂ ਦੀ ਮੈਡੀਕਲ ਹੋਊਗੀ ਲੇਕਿਨ ਤੁਹਾਨੂੰ ਅਸੀਂ ਪਰਮਨੈਂਟ ਦੇ ਦਿਆਂਗੇ ਠੀਕ ਹੈ ਅਸੀਂ ਉੱਥੇ ਮੈਡੀਕਲ ਕਰਾਇਆ ਮੈਡੀਕਲ ਰਿਪੋਰਟ ਉਸ ਵੇਲੇ ਜਿਹੜੀ ਲੈਬੋਰਟਰੀ ਵੈਨਕੂਵਰ ਹੁੰਦੀ ਅਸੀਂ ਉੱਥੋਂ ਆਈਆਂ 6-7 ਦਿਨ ਲੱਗ ਗਿਆ ਉਹਨੇ ਫਿਰ ਸਾਨੂੰ ਕਾਲ ਕੀਤੀ ਅਸੀਂ ਗਏ ਉਹ ਕਹਿੰਦੇ ਵੀ ਤੁਸੀਂ ਮੈਡੀਕਲ ਫਿੱਟ ਹੋ ਤੇ ਆਹ ਤੁਹਾਨੂੰ ਅਸੀਂ ਦੇ ਦਿੱਤਾ ਤੁਸੀਂ ਆਪਣੀ ਵਾਈਫ ਬੱਚਿਆਂ ਨੂੰ ਤੁਸੀਂ ਮੰਗਾ ਸਕਦੇ ਓਕੇ ਤੇ ਮੈਨੂੰ ਤੁਸੀਂ ਦੱਸੋ ਜਿੱਦਾਂ ਤੁਸੀਂ ਦੱਸਿਆ ਤੁਸੀਂ ਵੈਨਕੂਵਰ ਤੁਹਾਡੀ ਪਹਿਲੀ ਸਿਟੀ ਸੀਗੀ ਕੈਨੇਡਾ ਵਿੱਚ ਮਤਲਬ ਜਿੱਦਾਂ ਲੈਂਡ ਤੁਸੀਂ ਮੌਂਟਰੀਅਲ ਹੋਏ ਸੀ ਬਟ ਜਿੱਦਾਂ ਤੁਸੀਂ ਰਹੇ ਵੈਨਕੂਵਰ ਸੀਗੇ ਉਹਦਾ ਟ੍ਰਾਂਜ਼ਿਟ ਸੀਗਾ ਯਾਰ ਥੋੜੇ ਜਿੱਦਾਂ ਤੁਹਾਡੇ ਪਹਿਲੇ ਕੁਝ ਦਿਨ ਸੀਗੇ ਉਹਨਾਂ ਦੀ ਕੁਝ ਮੈਮਰੀਜ਼ ਤੁਹਾਨੂੰ ਯਾਦ ਹੈ ਜਿੱਦਾਂ ਕਿੱਦਾਂ ਤੁਹਾਨੂੰ ਲੱਗਿਆ ਕੈਨੇਡਾ ਆ ਕੇ ਵੈਨਕੂਵਰ ਦੇਖੋ ਜੀ ਜੋ ਮੈਂ ਉਸ ਵੇਲੇ ਦੇਖਿਆ ਬੜੇ ਲੋਕੀ ਉਸ ਵੇਲੇ ਬੜੇ ਅਪ ਟੂ ਡੇਟ ਇਸ ਤਰ੍ਹਾਂ ਵੀ ਦੇਖਦੇ ਨੇ ਅਸੀਂ ਲੇਕਿਨ ਪੰਜਾਬੀਆਂ ਦੀ ਉਸ ਵੇਲੇ ਬੜੀ ਘਾਟ ਸੀ ਹਾਂਜੀ ਉਸ ਵੇਲੇ ਸਿੱਖ ਤਾਂ ਮੇਰੇ ਖਿਆਲ ਤੁਹਾਨੂੰ ਟਾਵਾਂ ਮਿਲਦਾ ਹੈ ਪਗੜੀ ਵਾਲਾ ਬਹੁਤ ਘੱਟ ਮਿਲਦੇ ਸੀ ਵੈਸੇ ਇੰਨਾ ਵੀ ਅਸੀਂ ਮੇਰੀ ਹੁਣ ਵਾਕਫੀਤ ਵੀ ਨਹੀਂ ਸੀ ਮੈਂ ਸ਼ਹਿਰ ਬਹੁਤ ਘੱਟ ਜਾਂਦਾ ਜੇ ਮੈਨੂੰ ਉਹ ਮੇਰੀ ਫੈਮਿਲੀ ਮੈਂਬਰ ਮੇਰੀ ਬਾਈ ਦੀ ਭੂਆ ਜਾਂ ਉਹ ਕੋਈ ਲੈ ਕੇ ਜਾਵੇ ਤਦੇ ਅਸੀਂ ਸ਼ਾਪਿੰਗ ਦਾ ਜੋ ਘੁੰਮ ਕੇ ਆ ਜਾਣਾ ਦੇਖ ਲੈਣਾ ਵੀ ਸਿਸਟਮ ਸਾਡੇ ਨਾਲੋਂ ਕਿੰਨਾ ਡਿਫਰ ਹੈ ਆਪਣੇ ਇੰਡੀਆ ਨਾਲੋਂ ਪੰਜਾਬ ਨਾਲੋਂ ਤੇ ਇੱਥੇ ਦਾ ਹਾਂਜੀ ਬੜੇ ਸਫਾਈ ਬੜੀ ਆ ਹੋਰ ਸਾਰੀਆਂ ਚੀਜ਼ਾਂ ਸਾਰੀਆਂ ਦੇਖਣੀਆਂ ਸਾਰੀਆਂ ਬਸ ਇਹੀ ਮੈਨੂੰ ਤਾਂ ਲੱਗਿਆ ਚੰਗਾ ਵੀ ਵਾਈ ਨਾਟ ਵੀ ਗੋਇੰ ਅਪਲਾਈ ਵੀ ਗੋਇੰ ਸਟੇ ਹੀਅਰ ਹਾਂਜੀ ਨਹੀਂ ਵੈਰੀ ਟਰੂ ਤੇ ਮੈਨੂੰ ਤੁਸੀਂ ਦੱਸੋ ਫਿਰ ਉਹਦੇ ਬਾਅਦ ਤੁਸੀਂ ਨਨਾਈਮੋ ਚਲੇ ਗਏ ਜਦੋਂ ਤੁਹਾਨੂੰ PR ਵੀ ਆ ਗਈ ਤੇ ਜਿਹੜੇ ਤੁਹਾਡੇ ਪਹਿਲੇ 5 ਸਾਲ ਸੀਗੇ ਕੈਨੇਡਾ ਵਿੱਚ ਤੁਸੀਂ
ਉਹ ਥੋੜਾ ਉਹਦੇ ਬਾਰੇ ਦੱਸੋ, ਤੁਸੀਂ ਕੀ ਕੰਮ ਕੀਤਾ, ਤੁਹਾਨੂੰ ਕਿੱਦਾਂ ਲੱਗਿਆ, ਤੁਸੀਂ ਇੱਥੇ ਅਡੈਪਟ ਕਿੱਦਾਂ ਕੀਤਾ? ਦੇਖੋ ਜੀ, ਜਿਸਲੇ ਮੈਨੂੰ ਉਹਨਾਂ ਨੇ ਪਰਮਿਟ ਦੇ ਦਿੱਤਾ ਵੀ ਤੂੰ ਕੰਮ ਕਰ ਸਕਦਾ, ਹਾਂਜੀ, ਲੇਕਿਨ ਉਹਦੇ 'ਚ ਕੋਈ ਐਸੀ ਨਹੀਂ ਸੀ ਲਾਈ ਸ਼ਰਤ ਵੀ ਤੂੰ ਸਟ੍ਰਿਕਟਲੀ ਇੱਕੋ ਹੀ ਕੰਮ ਕਰ ਸਕਦਾ। ਓਕੇ। ਉਹਨੇ ਕਿਹਾ ਵੀ ਇਟਸ ਓਪਨ ਪਰਮਿਟ, ਠੀਕ ਹੈ, ਯੂ ਕੈਨ ਵਰਕ ਐਨੀਵੇਅਰ। ਯਾ ਉਸ ਵੇਲੇ ਫਿਰ ਮੇਰੇ ਜਿਹੜੇ ਫਾਦਰ ਲਾ ਸੀ ਉਹਨਾਂ ਦੀ ਕੋਈ ਥੋੜੀ ਜਿਹੀ ਵਾਕਫੀ ਸੀ, ਇੱਥੇ ਪ੍ਰਿੰਸ ਰੂਪਰਟ ਸੀ, ਹਾਂਜੀ, ਆਪਣੀ ਬਿਲਕੁਲ ਸਮੁੰਦਰ ਦੇ ਕੰਢੇ ਦੇ ਉੱਤੇ ਪ੍ਰਿੰਸ ਰੂਪਰਟ ਆ, ਉੱਥੇ ਇੱਕ ਮਿਲ ਸੀ। ਓਕੇ। ਉਹਦੇ ਵਿੱਚ ਉੱਥੇ ਬੰਦੇ ਕੰਮ ਕਰਦੇ ਸੀ, ਉਹਨਾਂ ਦੇ ਵਿੱਚ ਇੱਕ ਬੰਦਾ ਮੇਰੇ ਸਹੁਰੇ ਦਾ ਵੀ ਵਾਕਫ ਸੀ। ਓਕੇ। ਉਹਨਾਂ ਨੇ ਫਿਰ ਇੱਥੇ ਸਿਫਾਰਿਸ਼ ਕੀਤੀ, ਉਹਨੇ ਕਿਹਾ ਸਾਨੂੰ ਇੱਥੇ ਕੋਈ ਭੇਜ ਦਿਓ। ਠੀਕ ਹੈ। ਇੱਥੇ ਫਿਰ ਮੈਂ 2 ਮਹੀਨੇ ਸਾਹ ਮਿਲ ਦੇ ਵਿੱਚ ਪ੍ਰਿੰਸ ਰੂਪਰਟ ਕੰਮ ਕੀਤਾ। ਓਕੇ। ਆਉਣਾ ਜਾਣਾ ਵੀ ਟਾਊਨ ਦੇ ਵਿੱਚ ਸੀ, ਅਸੀਂ ਬੰਕ ਹਾਊਸ ਰਹਿੰਦੇ ਸੀ, ਰੋਟੀ ਪਾਣੀ ਦੀ ਕੋਈ ਤੰਗੀ ਨਹੀਂ ਸੀ, ਇੱਕ ਬੰਦਾ ਸੀ ਰੋਟੀ ਬਣਾਉਣ ਰੱਖਿਆ ਜਿੱਦਾਂ ਉਸ ਹਿਸਾਬ ਨਾਲ। ਓਕੇ। 2 ਮਹੀਨੇ ਮੈਂ ਉੱਥੇ ਕੰਮ ਕੀਤਾ, ਹਾਰਡ ਦਾ ਕੰਮ ਜ਼ਰੂਰ ਕੀਤਾ। ਹਾਂਜੀ। ਤੇ ਉਸ ਤੋਂ ਬਾਅਦ ਫਿਰ 2 ਮਹੀਨੇ ਜਿਹੜੀ ਸ਼ਿਫਟ ਸੀ ਇੱਕ ਨਵੀਂ ਉਹਨੇ ਜਿਹੜੀ ਚਲਾਈ ਸੀ ਉਹ ਬੰਦ ਕਰ ਦਿੱਤੀ। ਓਕੇ। ਉਹਦੇ 'ਚ ਮੇਰੀ ਸੀਨੀਅਰਿਟੀ ਨਹੀਂ ਸੀ, ਮੈਨੂੰ ਫਿਰ ਉਹਨੇ ਲੇ ਆਫ ਕਰ ਦਿੱਤਾ। ਉੱਥੇ ਫਿਸ਼ਰੀ ਵੀ ਹੈਗੀ ਸੀ, ਪਲਾਈਵੁੱਡ ਮਿਲ ਵੀ ਸੀ, ਉਹ 'ਚ ਵੀ ਅਸੀਂ ਟਰਾਈ ਕੀਤੀ ਪਰ ਕੰਮ ਸਾਨੂੰ ਕਿਤੇ ਮਿਲਿਆ ਨਹੀਂ। ਠੀਕ ਹੈ। ਫਿਰ ਐਬਸਪੋਰਟ ਜਿਹੜਾ ਮੇਰੇ ਸਹੁਰੇ ਦਾ ਛੋਟਾ ਭਰਾ, ਉਹ ਐਬਸਪੋਰਟ ਫਾਰਮਾਂ 'ਚ ਰਹਿੰਦਾ ਸੀ। ਐਬਸਪੋਰਟ ਕਿੱਥੇ ਰਹਿੰਦਾ? ਫਾਰਮ ਦੇ ਵਿੱਚ? ਨਹੀਂ, ਐਬਸਪੋਰਟ ਸਰੀ ਦੇ ਨਾਲ ਹੈ। ਹਾਂਜੀ, ਐਬਸਪੋਰਟ। ਹਾਂ, ਉੱਥੇ ਫਾਰਮ ਏਰੀਆ ਨਾ। ਫਾਰਮ ਏਰੀਆ। ਹਾਂ, ਉੱਥੇ ਮੇਰੇ ਸਹੁਰੇ ਦਾ ਛੋਟਾ ਬ੍ਰਦਰ, ਠੀਕ ਹੈ, ਉਹ ਉੱਥੇ ਰਹਿੰਦਾ ਸੀ। ਫਿਰ ਆਪਣੇ ਮੇਰੇ ਸਹੁਰੇ ਨੂੰ ਨਾ ਗੱਲ ਕੀਤੀ, ਉਹ ਕਹਿੰਦਾ ਕਰੋ ਇੱਥੇ ਭੇਜ ਦਿਓ ਜਿੰਨਾ ਚਿਰ ਕੰਮ ਨਹੀਂ ਮਿਲਦਾ। ਠੀਕ ਹੈ। ਉੱਥੇ ਫਿਰ ਮੈਂ 2 ਮਹੀਨੇ ਸਟ੍ਰਾਬੇਰੀ ਵਗੈਰਾ, ਬਲੂਬੇਰੀ, ਇਦਾਂ ਦੀਆਂ ਚੀਜ਼ਾਂ ਮੈਂ ਉਹ ਵੀ ਤੋੜੀਆਂ। ਓਕੇ। ਬਸ ਉਨੀਆਂ ਕੋਈ ਤੋੜ ਲੈਣੀਆਂ, 5-10 ਡਾਲਰ ਦੀਆਂ ਜਿੰਨੀਆਂ ਖਾਣ ਵਾਲੀਆਂ। ਉੱਥੇ 2 ਮਹੀਨੇ ਲਾਏ। ਫਿਰ ਉਸ ਤੋਂ ਬਾਅਦ ਫਿਰ ਦੇਖਿਆ ਵੀ ਕੰਮ ਜਿੱਦਾਂ ਥੋੜਾ ਔਖਾ। ਨਨੈਮੋ ਵੀ ਟਰਾਈ ਕੀਤੀ, ਉੱਥੇ ਵੀ ਕਿਤੇ ਮਿਲਿਆ, ਕਿਉਂਕਿ ਉਹ ਵੀ ਚਾਹੁੰਦੇ ਸੀ ਵੀ ਗ੍ਰੇਡਿੰਗ ਟਿਕਟ ਹੋਵੇ, ਨਵੇਂ ਆਦਮੀ, ਸਾਨੂੰ ਪਤਾ ਨਹੀਂ ਸੀ ਕੁਛ ਵੀ। ਖੈਰ ਉਸ ਤੋਂ ਬਾਅਦ ਫਿਰ ਇੱਕ ਹੋਰ ਵਾਕਫੀ ਸੀ ਇੱਥੋਂ ਹੂਸਟਨ ਆ 200 ਮੀਲ। ਓਕੇ। ਉੱਥੇ ਬੜੀ ਭਾਰੀ ਮਿਲ ਸੀ, ਨਵੀਂ ਮਿਲ ਬਣੀ ਸੀ। ਉੱਥੇ ਵੀ ਮੇਰੇ ਸਹੁਰੇ ਦੇ ਵਾਕਫੀ ਸੀ, ਜਿਹੜਾ ਉੱਥੇ ਬੰਦਾ ਆਲਰੇਡੀ ਗਿਆ ਸੀ, ਉਹਨੇ ਫਿਰ ਮੈਨੂੰ ਉੱਥੇ ਸੱਦ ਲਿਆ। ਠੀਕ ਹੈ। ਉੱਥੇ ਸੱਦ ਲਿਆ। ਫਿਰ ਮੈਂ ਉਸ ਮਿਲ ਦੇ ਵਿੱਚ 2-3 ਦਿਨ ਮੈਨੂੰ ਕੰਮ ਮਿਲ ਗਿਆ। ਓਕੇ। ਫਿਰ ਉੱਥੇ ਮੈਂ ਕੰਮ ਕੀਤਾ 28 ਸਾਲ। 28 ਸਾਲ? 28 ਇਅਰਸ ਮੈਂ ਉੱਥੇ ਕੰਮ ਕੀਤਾ। ਉੱਥੋਂ ਮੈਂ ਰਿਟਾਇਰ ਹੋਇਆ। ਓਕੇ। ਤੇ ਤੁਸੀਂ ਰਿਟਾਇਰ ਕਦੋਂ ਹੋਏ? 1998 ਓਕੇ। ਓਕੇ। ਤੇ ਤੁਸੀਂ ਮੈਨੂੰ ਆਹ ਦੱਸੋ, ਜਿੱਦਾਂ ਤੁਹਾਡੀ ਫੈਮਿਲੀ ਕਦੋਂ ਆਈ ਇੱਥੇ ਕੈਨੇਡਾ? ਉਸ ਤੋਂ ਬਾਅਦ ਤੁਹਾਡੀ ਵਾਈਫ ਤੇ ਤੁਹਾਡੇ ਬੱਚੇ ਵੀ ਸੀਗੇ ਉਸ? 2 ਬੱਚੇ ਸੀ, ਇੱਕ ਲੜਕੀ ਦਾ ਇੱਕ ਲੜਕਾ। ਹਾਂਜੀ। ਉਹਨਾਂ ਦੀ ਮੈਂ ਚਿੱਠੀ ਕੀਤੀ, ਉਹ ਕੋਈ ਥੋੜੇ ਰੌਂਗ ਹੋ ਗਈ। ਐਡਰੈਸ ਜਦੋਂ ਮੈਂ ਆਇਆ, ਮੈਂ ਜਿੱਥੇ ਲੁਧਿਆਣੇ ਰੈਂਟ ਤੇ ਰਹਿੰਦਾ ਸੀ, ਮੈਂ ਐਡਰੈਸ ਉਹ ਦਿੱਤਾ ਹੋਇਆ ਸੀ। ਓਕੇ। ਐਕਚੁਅਲੀ ਮੇਰੀ ਵਾਈਫ ਤਾਂ ਮੇਰੇ ਬੱਚੇ ਜਿਹੜੇ ਸੀ ਆਲਰੇਡੀ ਮੂਵ ਹੋ ਕੇ ਆਪਣੇ ਪਿੰਡ ਚਲ ਗਏ ਸੀ। ਤੇ ਉਹ ਜਿਹੜੀ ਚਿੱਠੀ ਇਹਨਾਂ ਨੇ ਪਾਈ ਸੀ ਇਮੀਗ੍ਰੇਸ਼ਨ ਵਾਲੇ ਨੇ, ਉਹ ਉਸ ਐਡਰੈਸ ਤੇ ਪਾਈ ਜਿਹੜਾ ਕਿ ਮੈਂ ਦੇ ਕੇ ਆਇਆ, ਜਿੱਥੇ ਮੈਂ ਰੈਂਟ ਤੇ ਰਹਿੰਦਾ ਸੀ। ਉੱਥੇ ਤਾਂ ਹੁਣ ਰੈਂਟ ਤੇ ਮੈਂ ਰਹਿੰਦਾ ਨਹੀਂ ਸੀ। ਉਹ ਚਿੱਠੀ ਪਤਾ ਨਹੀਂ, ਫਿਰ ਅਸੀਂ ਕਾਫੀ ਦੇਰ ਬਾਅਦ ਫਿਰ ਮੈਂ ਇਮੀਗ੍ਰੇਸ਼ਨ ਕੋਲ ਗਿਆ। ਮੈਂ ਕਿਹਾ ਵੀ ਸਾਨੂੰ ਤਾਂ ਚਿੱਠੀ ਮਿਲੀ ਨਹੀਂ ਹਾਲੇ। ਉਹ ਕਹਿੰਦੇ ਅਸੀਂ ਆਹ ਦੇਖੋ ਇਸ ਐਡਰੈਸ ਤੇ ਚਿੱਠੀ ਪਾਈ ਆ। ਮੈਂ ਕਿਹਾ ਵੀ ਇਹਦਾ ਐਡਰੈਸ ਜਿਹੜਾ ਹੈਗਾ ਵੀ ਮੈਂ ਤਾਂ ਰੈਂਟ ਤੇ ਰਹਿੰਦਾ ਸੀ। ਉਹ ਕਹਿੰਦੇ ਹਾਊ ਵੀ ਨੋ ਦੈਟ, ਉਹ ਤਾਂ ਤੁਸੀਂ ਸਾਨੂੰ ਦੱਸਣਾ ਵੀ ਕਿੱਥੇ ਹੈ। ਮੈਂ ਫਿਰ ਉਹਨੂੰ ਕਿਹਾ ਵੀ ਮੇਰਾ ਜਿਹੜਾ ਉਹਨਾਂ ਦਾ ਪਰਮਾਨੈਂਟ ਐਡਰੈਸ ਆ ਹੈਗਾ, ਇੱਥੇ ਚਿੱਠੀ ਭੇਜੋ। ਉਹ ਵੀ 5-6 ਮਹੀਨੇ ਲੱਗ ਜਾਂਦੇ ਆ। ਉਹ ਤੋਂ 5-6 ਮਹੀਨੇ ਤੋਂ ਬਾਅਦ ਫਿਰ ਇਹਨਾਂ ਦੀ ਡਾਕਟਰੀ ਉਸ ਵੇਲੇ ਪੰਜਾਬ ਚ ਨਹੀਂ ਸੀ, ਦਿੱਲੀ ਜਾਣਾ ਪੈਂਦਾ ਸੀ। ਓਕੇ। ਦਿੱਲੀ ਡਾਕਟਰ ਸੀ, ਉੱਥੇ ਜਾਣਾ ਪੈਂਦਾ ਮੈਡੀਕਲ ਲਈ। ਹਾਂਜੀ। ਉਸ ਤੋਂ ਬਾਅਦ ਜਿਸਲੇ ਉੱਥੇ ਗਏ ਤਾਂ ਉਹ ਜਿਹੜੀ ਮੇਰੀ ਲੜਕੀ ਸੀ, ਉਹ ਮੇਰਾ ਖਿਆਲ ਮੈਡੀਕਲ ਇੱਕ ਕਿਸੇ ਚੋਂ ਫੇਲ ਹੋ ਗਈ। ਉਹ 5-6 ਮਹੀਨੇ ਫੇਲ ਲੱਗ ਗਏ। ਇਸ ਕਰਕੇ 2 ਸਾਲ ਦਾ ਸਮਾਂ ਫਿਰ ਲੱਗ ਗਿਆ। ਇਹ 72 ਦਸੰਬਰ ਦੇ ਵਿੱਚ ਫਿਰ ਮੇਰੀ ਫੈਮਿਲੀ, ਠੀਕ ਹੈ, ਪਲੱਸ ਫਿਰ ਮੈਂ ਆ ਕੇ ਆਪਣੇ ਸਹੁਰੇ ਨੂੰ ਕਿਹਾ ਕਿ ਤੁਸੀਂ ਆਪਣੀ ਫੈਮਿਲੀ ਦੀ ਚਿੱਠੀ ਕਰੋ, ਆਪਣੀ ਘਰ ਵਾਲੇ ਦੀ। ਉਹਨਾਂ ਦੇ ਗਾਹਾਂ 3 ਬੱਚੇ ਸੀ, ਉਹ ਵੀ ਨਾਲ ਆ ਸਕਦੇ ਸੀ ਕਿਉਂਕਿ ਅੰਡਰ 21 ਇਅਰਸ ਓਲਡ ਸੀ। ਇਹਨਾਂ ਨੇ ਫਿਰ ਇਕੱਠੀ ਕਰਕੇ ਫਿਰ ਮੇਰੇ ਬੱਚੇ ਔਰ ਮੇਰੀ ਸੱਸ, ਮੇਰੇ ਜਿਹੜੇ ਬ੍ਰਦਰ ਲਾ ਸੀ, ਉਹ ਸਾਰੇ ਇੱਕ ਦਿਨ ਇਕੱਠੇ ਕੈਨੇਡਾ ਤੋਂ ਆਪਣੇ ਇੰਡੀਆ ਤੋਂ ਕੈਨੇਡਾ ਪਹੁੰਚੇ। ਤੇ ਕੈਨੇਡਾ ਕਿੱਥੇ ਆਏ? ਤੁਹਾਡੇ ਕੋਲ ਜਿੱਥੇ ਤੁਸੀਂ ਸੀਗੇ, ਪ੍ਰਿੰਸ ਰੂਪਰਟ? ਨਹੀਂ, ਉਹ ਜਿਹੜੇ ਸੀ ਉਹਨਾਂ ਦੇ ਬੱਚੇ, ਉਹ ਤਾਂ ਗਏ ਆਪਣੇ ਡੈਡੀ ਕੋਲ ਨਨੈਮੋ। ਹਾਂਜੀ। ਇਹ ਫਿਰ ਥੋੜਾ ਚਿਰ ਸਾਡੀ ਭੂਆ ਜਿਹੜੀ ਵੈਨਕੂਵਰ ਦੀ ਉੱਥੇ ਰਹੇ। ਓਕੇ। ਉਸ ਤੋਂ ਬਾਅਦ ਜਿਹੜਾ ਛੋਟਾ ਚਾਚਾ ਸੀ ਜਿਹੜਾ ਕਲੀਅਰ ਵਾਟਰ ਰਹਿੰਦਾ ਸੀ, ਉੱਥੇ ਚੱਲ ਗਿਆ ਥੋੜਾ ਚਿਰ ਲਈ। ਉਹ ਕਹਿੰਦੇ ਇੱਥੇ ਭੇਜ ਦਿਓ ਥੋੜਾ ਚਿਰ। ਉਸ ਤੋਂ ਬਾਅਦ ਫਿਰ ਮੈਂ ਜਿਹੜੇ ਮੇਰੇ ਬੱਚੇ ਸੀ ਉਹ ਤੇ ਦੋਨੇ ਮੇਰੇ ਬ੍ਰਦਰ ਲਾ ਜਿਹੜੇ, ਉਹਨਾਂ ਨੂੰ ਵੀ ਮੈਂ ਕੰਮ ਤੇ ਮਿਲ ਚ ਲਵਾਤਾ ਸੀ। ਓਕੇ। ਤੇ ਜਿਹੜੇ ਮੇਰੇ ਬੱਚੇ ਸੀ, ਵਾਈਫ ਤੇ ਕੁੜੀ ਦਾ ਮੁੰਡਾ, ਉਹ ਵੀ ਫਿਰ ਮੇਰੇ ਨਾਲ ਇੱਥੇ ਆ ਕੇ ਹੂਸਟਨ ਰਹਿਣ ਲੱਗ ਪਏ ਤੇ ਦੋਨੇ ਸਾਲੇ ਵੀ ਮੇਰੇ ਪਿੱਛੇ ਰਹਿਣ ਲੱਗ ਪਏ। ਓਕੇ। ਓਕੇ। ਤੇ ਠੀਕ ਹੈ। ਤੇ ਮੈਂ ਜਿੱਦਾਂ ਤੁਸੀਂ ਫਿਰ ਉਦੋਂ ਬਾਅਦ ਕੈਨੇਡਾ ਤੋਂ ਬਾਅਦ ਇੰਡੀਆ ਤਾਂ ਮੇਰੇ ਕੋਲ ਬਹੁਤ ਦਫਾ ਮੈਂ ਗਿਆ। ਮੇਰੇ ਕੋਲ ਕੋਈ 7-8 ਵਾਰੀ ਮੈਂ ਜਾਇਆ। ਓਕੇ, ਦੈਟਸ ਇਟ। ਕਿਉਂਕਿ ਪਹਿਲਾਂ ਮੇਰੇ ਪੇਰੈਂਟਸ ਹੁੰਦੇ ਸੀ, ਉਹਨਾਂ ਨੂੰ ਮਿਲਣਾ ਹੁੰਦਾ ਸੀ। ਹਾਂਜੀ। ਤੇ ਉਸ ਤੋਂ ਬਾਅਦ ਫਿਰ ਜਦੋਂ ਉਹ ਗੁਜ਼ਰ ਗਿਆ ਡੈਡੀ ਹੁਣੀ, ਫਿਰ ਮੰਮੀ ਰਹਿ ਗਈ। ਮੰਮੀ ਵੀ 4-5 ਸਾਲ ਉਹ ਹੁਣ ਗਏ ਤਾਂ ਉਹਨਾਂ ਦੀ ਵੀ ਡੈਥ ਹੋ ਗਈ। ਹੁਣ ਸਾਡਾ ਉੱਥੇ ਕੋਈ ਹੈ ਨਹੀਂ। ਇੱਕ ਬ੍ਰਦਰ ਆ, ਉਹ ਸਰੀ 'ਚ ਆ, ਸਿਸਟਰ ਆ ਉਹ ਟੋਰਾਂਟੋ ਆ, ਸਾਡਾ ਉੱਥੇ ਹੋਰ ਹੈ ਨਹੀਂ।
ਆਪਣੀ ਜ਼ਮੀਨ ਜਮੂਨ ਹੈਗੀ ਸੀ ਉਹ ਮੈਂ ਸਾਰੀ ਆਪਣਾ ਵੇਚ ਬੁੱਚਾ ਕਿਉਂ ਬੱਚੇ ਜਾਣਾ ਨਹੀਂ ਮੰਗਦੇ। ਹਾਂਜੀ ਅਸੀਂ ਹੁਣ ਉੱਥੇ ਜਾ ਕੇ ਰਹਿ ਨਹੀਂ ਸਕਦੇ ਓਲਡ ਏਜ ਕਰਕੇ, ਇਸ ਕਰਕੇ ਅਸੀਂ ਹੁਣ ਉਹ ਸਾਰਾ ਕੰਮ ਮੁਕਾਇਆ ਹੈ। ਹੁਣ 5 ਸਾਲ ਹੋ ਗਏ ਉਦੋਂ ਗਏ ਸੀ 5 ਸਾਲ ਪਹਿਲਾਂ ਲਾਸਟ 2-2.5 ਸਾਲ 2-2.5 ਮਹੀਨੇ ਉੱਥੇ ਰਹੇ। ਓਕੇ। ਤੇ ਇੱਕ ਹੋਰ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿੱਦਾਂ ਕੋਈ ਤੁਹਾਨੂੰ ਯਾਦ ਹੈ ਜਿੱਦਾਂ ਤੁਹਾਨੂੰ ਕੋਈ ਦਿੱਕਤਾਂ ਆਈਆਂ ਹੋਣੇ ਕੈਨੇਡਾ ਵਿੱਚ, ਜਿੱਦਾਂ ਕੰਮ ਦੇ ਰਿਗਾਰਡਿੰਗ ਦਿੱਕਤਾਂ ਜਾਂ ਇੱਥੇ ਅਡੈਪਟ ਕਰਨ ਨੂੰ? ਜਿੱਦਾਂ ਮੇਰਾ ਖਿਆਲ ਨਹੀਂ ਮੈਨੂੰ ਬਹੁਤੀਆਂ ਨਹੀਂ ਆਈਆਂ, ਕਿਉਂਕਿ ਪਹਿਲਾਂ ਜਿਹੜੀ ਕੰਮ ਮਿਲੀ ਉਹ ਵੀ ਸਿਫਾਰਿਸ਼ ਨਾਲ ਮੈਨੂੰ ਮਿਲ ਗਏ 2 ਮਹੀਨੇ। ਹਾਂਜੀ। ਉਸ ਤੋਂ ਬਾਅਦ ਫਿਰ ਮੈਂ ਆਪਣੇ ਪਤਿਆਰੋ ਕੋਲ ਚਲੇ ਗਿਆ ਐਕਸਪੋਰਟ, ਉੱਥੇ ਵੀ ਉਹਨਾਂ ਦੇ ਵਿੱਚ ਹੀ ਫੈਮਿਲੀ ਸੀ ਉਹਦੀ, ਉੱਥੇ ਉਹਦੇ ਵਿੱਚ ਰਿਹਾ। ਉਸ ਤੋਂ ਬਾਅਦ ਫਿਰ ਮੈਂ ਹੂਸਟਨ ਜਦੋਂ ਲੱਗ ਗਿਆ ਤਾਂ ਫਿਰ ਮੈਨੂੰ ਕੋਈ ਪ੍ਰੋਬਲਮ ਨਹੀਂ, ਬੱਚੇ ਆ ਗਿਆ 2 ਸਾਲ ਬਾਅਦ, 2 ਸਾਲ ਅਸੀਂ ਸਿੰਗਲਾਂ 'ਚ ਰਹੇ ਹਾਂ ਤੇ 3-4 ਮੁੰਡੇ ਰਲ ਕੇ ਜਿੱਦਾਂ। ਉਸ ਤੋਂ ਬਾਅਦ ਜਦੋਂ ਬੱਚੇ ਆ ਗਏ ਫਿਰ ਤਾਂ ਕੋਈ ਪ੍ਰੋਬਲਮ ਨਹੀਂ, ਫਿਰ ਉੱਥੇ ਘਰ ਵੀ ਲੈ ਲਿਆ, ਘਰ ਰਹਿ ਕੇ ਬੱਚੇ ਜਿਹੜੇ ਉੱਥੇ ਪੜ੍ਹੇ। ਓਕੇ। ਤੇ ਉੱਥੇ ਹੀ ਫਿਰ ਪੜ੍ਹੇ, ਉੱਥੇ ਮੈਂ ਕੰਮ ਕੀਤਾ। ਮੈਨੂੰ ਕੋਈ ਬਹੁਤੀ ਮੇਰਾ ਜੇ ਮੈਂ ਕਹਾਂ ਬਹੁਤੀ ਮੈਨੂੰ ਤੰਗੀ ਨਹੀਂ ਹੋਈ। ਓਕੇ। ਤੇ ਤੁਹਾਡਾ ਸਫ਼ਰ ਵਧੀਆ ਰਿਹਾ? ਹਾਂ ਬਹੁਤ ਸਾਰਾ, ਕਿਉਂਕਿ ਜਾਂ ਤਾਂ ਰਿਸ਼ਤੇਦਾਰੀ ਹੋਣ ਕਰਕੇ ਗਿਆ ਲੋ ਬਹੁਤਾ ਮੈਨੂੰ ਤੰਗੀ ਨਹੀਂ ਹੋਣੀ। ਓਕੇ ਓਕੇ। ਤੇ ਤੁਹਾਡੇ ਕੋਲ ਜਿੱਦਾਂ ਕੁਝ ਹੈਗੇ ਕੁਝ ਪੁਰਾਣੇ ਆਰਟੀਫੈਕਟਸ, ਡਾਕੂਮੈਂਟਸ, ਕੋਈ ਪੁਰਾਣੀ ਤਸਵੀਰਾਂ? ਮੇਰੀਆਂ ਮੈਂ ਤੁਹਾਡੇ ਕੋਲੋਂ ਲੈ ਮੇਰੀਆਂ ਹੈਗੀਆਂ, ਪਰ ਹੈਗੀਆਂ ਮੇਰੀਆਂ ਪੁਰਾਣੀਆਂ ਜਾਂ ਕੁਝ ਜੇ ਪਤਾ ਨਹੀਂ। ਓਕੇ, ਕੋਈ ਨਹੀਂ, ਮੈਂ ਇਹਨੂੰ ਸਕੈਨ ਇੱਕ ਤਾਂ ਇਹ ਮੇਰੀ ਫੋਟੋ ਹੈ। ਓਕੇ। ਇਹ ਮੇਰੀ ਵੱਡੀ ਕਰਾ ਕੇ ਮੈਂ ਆਪਣੇ ਘਰ ਵੀ ਲਾਈ। ਓਕੇ, ਵੈਰੀ ਨਾਈਸ ਜੀ। ਇਹ ਮੇਰੇ ਬਾਲ ਕੱਟੇ ਹੋਇਆ ਹੈਗੇ ਇੰਡੀਆ ਦੇ। ਓਕੇ ਓਕੇ, ਕੋਈ ਨਹੀਂ, ਮੈਂ ਉਹਨੂੰ ਸਕੈਨ ਕਰ ਲੈਂਦਾ। ਬਟ ਥੈਂਕ ਯੂ ਸੋ ਮਚ ਵਨਸ ਅਗੇਨ, ਤੁਸੀਂ ਟਾਈਮ ਕੱਢਿਆ, ਆਪਣੀ ਸਟੋਰੀ ਸ਼ੇਅਰ ਕੀਤੀ, ਬੜੀ ਇੰਟਰਸਟਿੰਗ ਲੱਗੀ ਸਾਨੂੰ। ਹਾਂਜੀ ਠੀਕ ਹੈ ਜੀ, ਥੈਂਕ ਯੂ। ਹੋਰ ਤੇਰੀ ਫੋਟੋ ਚਾਹੀਦੀ? ਹਾਂਜੀ, ਜਿੰਨੀ ਵੀ ਹੈਗੀ ਆ ਮੈਨੂੰ ਦੇ ਦਿਓ, ਮੈਂ ਸਾਰੀ ਸਕੈਨ ਕਰ ਲੈਂਦਾ। ਮੈਂ ਤੁਹਾਨੂੰ ਮੇਰੇ ਗ੍ਰੈਂਡ ਸਨ ਹੈ, ਉਹਦੇ ਨਾਲ ਮੇਰੀ ਫੋਟੋ ਆ। ਨਿਕਲੀ ਨਹੀਂ, ਫਿਰ ਮੈਂ ਕਿਹਾ ਚਲੋ ਏਦਾਂ ਕੋਈ ਨਹੀਂ ਉਦਾਂ ਹੀ ਪੁੱਛ ਗਿਆ। ਮੈਂ ਫਿਰ ਸਾਡੇ ਕੋਈ ਗੁਰਦੁਆਰੇ ਉੱਥੇ ਵੀ ਮੈਂ ਖਜ਼ਾਨਚੀ ਸੀ ਹੂਸਟਨ ਗੁਰਦੁਆਰੇ 'ਚ। ਓਕੇ। ਤੇ ਉੱਥੇ ਫਿਰ ਬਾਬਾ ਜੀ ਆਏ ਸੀ, ਉਹ ਕਹਿੰਦੇ ਤੂੰ ਪਗੜੀ ਬੰਨਿਆ ਕਰ। ਮੈਂ ਕਿਹਾ ਮੇਰੀ ਦਾੜੀ ਤਾਂ ਕੱਟੀ ਹੋਈ ਆ। ਕਹਿੰਦੇ ਕੋਈ ਨਹੀਂ, ਦਾੜੀ ਕੱਟੀ ਤੂੰ ਪੱਗ ਬੰਨ। ਹਾਂਜੀ ਠੀਕ ਹੈ ਨਾ। ਮੇਰੀ ਕੱਲੇ ਦੀ ਆ, ਵਿਆਹ ਦੀ ਕਿਸੇ ਦੀ ਆ, ਉੱਥੇ ਫੋਟੋ ਮੇਰੀ ਆ। ਓਕੇ। ਤੇ ਇੱਕ ਸਾਡੇ ਪਹਿਲਾਂ ਘੋੜੀਆਂ ਦਾ ਰਿਵਾਜ ਹੁੰਦਾ ਸੀ ਨਾ। ਹਾਂਜੀ ਹਾਂਜੀ। ਪਰ ਮੇਰਾ ਨਹੀਂ, ਇਹ ਮੇਰੇ ਫਰੈਂਡ ਦਾ ਵਿਆਹ ਸੀ। ਉਹਨੇ ਮੈਨੂੰ ਮਿਲੀ ਗਿਆ ਵੀ ਤੇਰੀ ਜ਼ਰੂਰ ਫੋਟੋ ਖਿੱਚਣੀ, ਘੋੜੀ ਤੇ ਖੜੇ ਹੋ ਬੈਠ ਕੇ, ਤੇ ਇਹ ਮੇਰੀ ਫੋਟੋ ਖਿੱਚੀ ਸੀ। ਤੇ ਮੇਰੀ ਹੈਗੀ ਸੀ, ਮੈਂ ਜਦੋਂ ਆਇਆ ਮੇਰੀ ਸਰਦਾਰ ਦੀ ਫੋਟੋ ਸੀ। ਓਕੇ। ਇਹ ਮੇਰੀ ਪਾਸਪੋਰਟ ਦੀ ਫੋਟੋ ਹੈ। ਤੇ ਇੱਕ ਮੇਰੀ ਹੈਗੀ ਆ ਮੇਰੇ ਮੁੰਡੇ ਦਾ ਜਦੋਂ ਵਿਆਹ ਹੋਇਆ। ਓਕੇ। ਇੱਥੇ ਕੈਨੇਡਾ ਵਿੱਚ? ਨਹੀਂ, ਇੰਡੀਆ ਵਿਆਹ। ਅੱਛਾ, ਵਿਆਹ ਇੰਡੀਆ ਹੋਇਆ ਸੀ। ਇੰਡੀਆ ਕੀਤਾ। ਤੇ ਸਾਡੀ ਫਿਰ ਜਿਹੜੀ ਮਿਲ ਨੂੰ ਪਾਰਟੀ ਹੁੰਦੀ ਆ, ਉਹਦੇ ਵਿੱਚ ਮੇਰੀ ਤਾਂ ਮੇਰੀ ਵਾਈਫ ਆ, ਨਾਲ ਇੱਕ ਪੁਰਤਗੀਜ਼ੀ ਬੈਠਾ ਜਿੱਦਾਂ, ਦੋਨੇ ਰੰਗੀਨ। ਓਕੇ ਓਕੇ ਓਕੇ, ਵੈਰੀ ਨਾਈਸ, ਵੈਰੀ ਨਾਈਸ ਜੀ। ਤੇ ਤਾਂ ਮੇਰੇ ਖਿਆਲ ਨਾ ਹੀ ਦੇਖੋ ਚੰਗਾ ਹੈ। ਕੋਈ ਨਹੀਂ ਜੀ, ਦਿਖਾ ਦਿਓ। ਇਹ ਵਧੀਆ। ਇਹ ਸਟੂਡੀਓ ਦੇ ਜੀ ਸ਼ਰਾਬੀ ਹੋਇਆ, ਮੂਹਰੇ ਬੋਤਲ ਪਈ ਆ, ਤਾਂ ਬਾਹਰ ਮੇਰੇ ਖਿਲਰੇ ਪਏ। ਇਹ ਤੁਸੀਂ ਪੋਜ਼ ਕਰ ਰਹੇ ਸੀ ਕਿ ਅਸਲ ਸੀਗਾ? ਨਹੀਂ ਉਦਾਂ ਹੀ। ਅੱਛਾ, ਪੋਜ਼ ਸਟੰਟ ਬਣਾਇਆ। ਉਹ ਹਟਿਆ ਨਹੀਂ। ਜਿਹੜਾ ਫੋਟੋਗ੍ਰਾਫਰ, ਜਿਹੜਾ ਸਟੂਡੀਓ ਵਾਲਾ ਸੀ, ਉਹ ਸਾਡਾ ਭਾਈਵਾਨ ਸੀ। ਓਕੇ। ਉਹ ਕਹਿੰਦਾ ਯਾਰ ਹੁਣ ਤੇਰੀ ਏਦਾਂ ਦੀ ਫੋਟੋ ਖਿੱਚਣੀ। ਮੈਂ ਕਿਹਾ ਲੰਮਾ ਬਾਦ ਦਾ ਸ਼ਰਾਬੀਆ ਬੋਤਲ ਨਾਲ ਆ, ਬਾਹਰ ਮੇਰੇ ਖੁੱਲੇ ਹੋਏ ਸਾਰੇ। ਵੈਰੀ ਨਾਈਸ। ਸੋ ਏਦਾਂ ਦੀਆਂ ਫੋਟੋ ਉਦੋਂ ਵੀ ਹੋਰ ਵੀ ਹੈਗੀਆਂ, ਪਰ ਮੈਂ ਕਿਹਾ ਕਿ ਬਹੁਤੀ ਕੀ ਗੱਲ। ਨਹੀਂ ਕੋਈ ਨਹੀਂ ਜੀ, ਕੋਈ ਨਹੀਂ। ਇੰਨੀ ਆ। ਠੀਕ ਹੈ, ਥੈਂਕ ਯੂ ਸੋ ਮਚ ਅੰਕਲ ਜੀ, ਥੈਂਕ ਯੂ ਸੋ ਮਚ।